कोई बेटा कितना ही नलायक क्यों ना होवे, बुरा क्यों ना होवे, फिर भी पिता दे दिल विच ममता हुंदी है, मां दे दिल विच ममता हुंदी है। वो उस दियां गलतियां माफ करके फिर भी आपदे घर आपदे चरणां विच उस नूं जगह दिंदा है। इसे तरह साड़ी जो आत्मा है उस प्रभु परमात्मा दे अंश है। जद ये विछड़ी है सतनाम दी बच्ची, ना इन्हें पशु दे जामे विच शांति प्राप्त कीती, ना जो सप यैर दे परे हुंदे है सारा दिन सड़दे है उन्हां दे जामे विच शांति प्राप्त कीती, ना मझां घोड़ियां दे जामे विच शांति प्राप्त कीती। आखर ओ प्रभु परमात्मा रहम करदा है, सब जूनियां दा सरदार बना के इन्हूं इंसान दे जामे विच भेजदा है। इस जामे विच आके भी असी कोई शांति प्राप्त नहीं कर सकते, क्योंकि संतां ने इन्हूं शांति दा देश नहीं कहा, बल्कि इस मौत और पैदाइश दा देश कहा है। जिथे मौत है जिथे पैदाइश है, जिथे विछोड़ा है मलाप है, जिथे मैं मेरी है, जिथे मतबली मतबल है, उत्थे तुसी देख लो किस तरह शांति हो सकती है, किस तरह प्यार हो सकता है। खास रूहां दी जद पकार उस प्रभु परमात्मा तक पहुंचती है, वो आपदे प्यारे बच्चियां नूं इस संसार विच सदा ही भेजदा आया है। कोई ये नहीं कि उन्हें अज भेजे, पहला नहीं आए, या गाहां नूं कोई महात्मा नहीं आएगा, नहीं। वो रहम दा समुंदर सदा ही उछलता रहिंदा है, सदा ही आउंदा रहिंदा है। गुरु नानक ने कहा, जुग जुग पीढ़ी चली सतगुरु की, जिन्ना गुरमुख नाम ते आया। वो रस्ता बंद नहीं हुंदा, जो कौमां ये कह दिंदियां हन कि किसे देहधारी गुरु दी जरूरत नहीं, उन्हां दे दिलां अंदर परमात्मा ने परमात्मा दे मिलण दा शौक पैदा नहीं कीता गा, अजे उन्हां दा टाइम नहीं आया हुंदा गा। इस वास्ते उन्हां लोकां वास्ते ना कोई परमात्मा दी लोड़ हुंदी है, उन्हां दा तां जो खसम खसाई है वो मन हुंदा है। गुरु नानक ने कहा, जन परोपकारी आए, जिया दान दे भगती लैन हर सो लैन मलाए। वो परमात्मा परोपकार करन वास्ते ये मालक दे प्यारियां नूं संसार विच भेजदा है। जिन्ना चिर उस परमात्मा दा हुक्म हुंदा है, उतना चिर उस संसार दे विच बैठ के जिस हालत दे विच भी मौला रखे, वो रह के उहदा उपदेश उहनां आत्मा ताईं पहुंचाउंदे है। अपनी तरफों ऐसे महात्मा कुछ भी नहीं कहिंदे गे, वो उही कुछ कहिंदे है जो उहनां तों उहनां दा परमात्मा उहनां दा गुरु कहाउंदा है। ये एक सच्चाई हुंदी है, क्योंकि अगर वो अपने तरफों कहण कुछ, उहनां ते बड़ी पाप लगदा है, आपदी जिम्मेवारी तो दूर जांदे है। जो भी अंदरों हुक्म आउंदा है उस प्रभु दा, उही वो बार बोलदे है। संतां महात्मा दीआं बाणियां किसे कहाणियां नहीं हुंदे गे, ये सिर्फ इस वास्ते नहीं उन्हां ने लिखियां सीगियां भी तुसीं इन्हां दे गौणे बना लो, गौणा गा के 2-4 मिंट बाद तुसीं हट गए, जो पहला करदे हो उही फिर करदे रहो, नहीं प्यारे हो। गुरु नानक ने कहा, कथड़ियां संताहे से सिखाए पंधियां। संतां दीआं कहाणियां किन्हां नूं रास आउंदियां, किन्हां नूं लेखनियां रास आउंदियां हन जिहड़े उस रस्ते ते चलदे है, जिहड़े इत्थे धोती चाड़ के करे जा वड़दे है। उहनां नूं उह कहाणियां ते ना यकीन ही आवे, ना उहनां विचों फायदा ही उठा सकदे है। तो संतां दा जो एक एक लफ्ज़ हुंदा है लेखनी दा, वो करोड़ां रुपए का भी असी अगर तारीए मुल ते तार नहीं सकते गे, क्योंकि ये उन्होंने उस वक्त
अपनी लेखनी लिखी, जदके मन दे नाल संघर्ष किया, अपनी आत्मा नू मन दे पंजे तो अलग करके सचखंड ले गए जिथों की आत्मा आई सी। वो रहम दा समुंदर है, उन्हां दे दिल अंदर भी रहम उठिया। वो रहम जद उछलिया तो उन्होंने साढ़े ते तरस खा के ये लेखनियां लिखिया कि ये भोलड़ जीव जिहड़े है जिस तरह यह साढ़े नाल हर रोज साड़ी निंदा करते हैं, चुगली करते हैं। थानू पता है किसी महात्मा की जिन्हों का हूँ शब्द पढ़ता सी गुरमेल, इन्हों गैर मनुखी तसीहे दिते गए। ज्यौद किसी महात्मा कोई थोड़ी बहुती कच्ची छत हेठ भी बैठन नहीं दिता गा, मगरों असी की करते हैं उन्होंने ना तो व्डे व्डे लंगर बना दें, हस्पताल बना दें, सोने के कलश चढ़ा दें। खुद सोच के देख लो, जीवत पितर ना माने कोई, मुए श्राद्ध कराही। जब असी ज्यौदे तो महात्मा बैठन ना दिता, जब संसार छड जाता है उन्होंने उस सोने की धरती का या संखमरमर का उस बेचारे की फायदा होया बई। अगर थोड़े ना का कोई अच्छा सोने का कलश चढ़ा के मंदिर बना दे, थानू ही पुछ ले, ज्यौद्या ही पुछ ले भी थानू तो कोई वड़न ना दे भी थानू कोई इस अंदरों आनंद आया, रस आया, तुसी कहोगे नहीं। ये असी क्यों करते हैं? सिर्फ अपनी मन वडेई की खातर। तो गुरु अर्जन देव जी महाराज ने कहा कि सास सास सिमरो, क्योंकि सिमरन की आदत सानू सब नू पई हुई है। सिमरन महात्मा किस नू कहिंदे है? सोचने की बात है, जिहड़ा दिन रात साडा मन कल्पना साडे अंदर करता है, अच्छियां भी करता है, बुरियां भी करता है, ये सारा दिन ही टिकदा नहीं गा। जिमें फार फोर्स की अग हुंदी है, जिन्हों आम लोग भूतां की अग्नि भी कहते हैं, वो कदे जल पी हवा की रगड़ दे नाल कदे बुझ गई, वो इसी तरह ही जिस तरह दीवे की लो है वो टिकदी नहीं। बेशक हवा होवे या ना होवे, मंदर दे अंदर चफेरो बंद हुंदा है, फिर भी वह थोड़ा बहुता हरकत करती रहती है। कछू कुमे की जड़ी सिरी हुंदी है, उहदे जिहड़ियां पैर हुंदे है वह भी थोड़ा बहुता अंदर बाहर हुंदे ही रहिंदे है। फर्रा हुंदा है गुरुद्वारियां ते देख लो, किसी राजधानी ते देख लो, हवा ना भी होवे वह फिर भी थोड़ा बहुता हरकत करता रहिंदा है। तो साड़ी जिहड़ी कल्पना वाली शक्ति है जिसनूं असी कल्पना कहने हैं जां सिमरन करना कहने हैं, वो भी साडा मन उस तरह ही करता रहिंदा है, ना ये सुत्या टिकदा है ना जागदा टिकदा है। तो संत साडी इस कमजोरी तो उन्हां नूं पता हुंदा है कि जीव किस बीमारी दे यह शिकार है, इन्हां दा की इलाज है, क्योंकि उन्हां नूं परमात्मा ने अंदरों ही नॉलेज दिता हुंदा है। इसे वास्ते वो बाहर आके भी मर्यादा पूरी करते हैं, बाहर भी पूर्ण गुरु के चरणों में वो श्रद्धा के नाल बैठते हैं, जो उन्होंने कहा जाता उ आपके गुरु का हुक्म वह मन के उसकी पालना करते हैं, सिर्फ सानू डेमोस्ट्रेशन देते मारे। तो संत कहते हैं भी सिमरन करना तुहानू की औखा है, ये तो आदत तुहानू पई हुई है। तो वह सानू अपना कमाया होया जो सिमरन है वह दिंदे है। सब तो पहला सिमरन एक जरिया है वह तुन आत्मक नाम के नाल जुड़न का। सिमरन तुसी किसी भी लफ्ज का कर लो, मसला तो है कि आत्मा नू नौ द्वारा जो कढ के ते अखां दे पिछे लिआउंदा है। जब तक असी एकागर चित होके सिमरन नहीं कर देंगे, साड़ी आत्मा तीसरे तिल ते एकागर नहीं होएगी, नौ द्वारा चो निकलेगी नहीं, तो शब्द नू किवें पकड़ेगी। हुण जे असी गुरु अर्जन देव जी कहिंदे सास सास सिमरो गोबिंद, की करो? जो सह उपर जांदा थले जांदा ते तुसी सिमरन करो।
ਇਸ ਸਿਮਰਨ ਦਾ ਕੀ ਫਾਇਦਾ ਹੋਏਗਾ? ਜਿਹੜੇ ਅਸੀਂ ਹੁਣ ਚਿੰਤਾ ਦਾ ਸਿਮਰਨ ਕਰਨ ਲੱਗੇ ਪਏ ਹਾਂ ਦਿਨ ਰਾਤ। ਕਬੀਰ ਸਾਹਿਬ ਕਹਿੰਦੇ ਕੋਈ ਮਹਿਲ ਨਾ ਸੁਣਨਾ ਹੋ, ਚਿੰਤਾ ਤੋਂ ਬਗੈਰ ਕੋਈ ਮਹਿਲ ਕੋਈ ਸਰੀਰ ਸੁਣਨਾ ਹੀ ਨਹੀਂਗਾ। ਭਾਵੇਂ ਉਸ ਨੂੰ ਪਰਮਾਤਮਾ ਨੇ ਸਾਰੀ ਦੁਨੀਆਂ ਦਾ ਸੋਨਾ ਚਾਂਦੀ ਦਿੱਤਾ ਹੋਵੇ, ਨੇਕ ਔਲਾਦ ਦਿੱਤੀ ਹੋਵੇ, ਨੇਕ ਇਸਤਰੀ ਦਿੱਤੀ ਹੋਵੇ, ਉਹ ਫਿਰ ਵੀ ਸੰਤੁਸ਼ਟ ਨਹੀਂਗਾ। ਫਿਰ ਖੁਸਣ ਦਾ ਡਰ ਹੋਏਗਾ, ਬਾਲ ਬੱਚਿਆਂ ਦਾ ਡਰ ਲੱਗਿਆ ਰਹੇਗਾ ਵੀ ਕਿਤੇ ਇਹ ਕੱਲ੍ਹ ਨੂੰ ਬਗਾਵਤ ਨਾ ਕਰ ਦੇਣ ਜਾਂ ਮੇਰੇ ਕਹੇ ਕਾਰ ਨਾ ਰਹਿਣ। ਤੁਸੀਂ ਦੇਖ ਲਓ ਸਾਰਾ ਦਿਨ ਬੁੱਢਿਆਂ ਦੀ ਇਹੀ ਹਾਲਤ ਹੈ। ਤੋ ਇਸ ਵਾਸਤੇ ਸੰਤ ਕਹਿੰਦੇ ਆ ਵੀ ਉਹ ਚਿੰਤਾ ਤੋਂ ਬਚਣ ਦੀ ਖਾਤਰ ਸਾਸ ਸਾਸ ਸਿਮਰੋ ਗੋਬਿੰਦ, ਜੋ ਤੁਹਾਡੇ ਗੁਰੂ ਨੇ ਤੁਹਾਨੂੰ ਨਾਮ ਦਿੱਤਾ ਹੈ ਉਹ ਸਾਸ ਉੱਪਰ ਜਾਂਦਾ ਤਾਂ ਵੀ ਉਹਦਾ ਸਿਮਰਨ ਕਰੋ, ਨੀਚੇ ਆਉਂਦਾ ਤਦ ਵੀ ਸਿਮਰਨ ਕਰੋ। ਮੈਂ ਆਰਮੀ ਦੀ ਮਿਸਾਲ ਦਿੰਦਾ ਹੁੰਦਾ ਹੈ ਕਿ ਪਹਿਲਾਂ ਸ਼ੁਰੂ ਦੇ ਵਿੱਚ ਮੈਨੂੰ ਦੋ ਸ਼ਬਦ ਦਾ ਭੇਦ ਬਾਬਾ ਬਿਸ਼ਨ ਦਾਸ ਤੋਂ ਮਿਲਿਆ ਸੀਗਾ। ਉਹਨਾਂ ਦਿਨਾਂ ਦੇ ਵਿੱਚ ਮੈਂ ਹੇ ਰਾਮ ਹੇ ਗੋਬਿੰਦ ਦਾ ਜਾਪ ਕਰਦਾ ਸੀਗਾ। ਉਹ ਇਤਨੀ ਬਿਲ ਪਾਵਰ ਸਟਰਾਂਗ ਸੀ ਕਿ ਮੇਰੇ ਭੁਲਾਇਆ ਨਹੀਂ ਭੁੱਲਦੀ ਸੀ। ਤੋ ਆਰਮੀ ਦੇ ਅੰਦਰ ਜਿਹੜੇ ਸ਼ੁਰੂ ਸ਼ੁਰੂ ਦੇ ਵਿੱਚ ਰੂਟ ਜਾਂਦੇ ਹੈ, ਕਾਇਦਾ ਹੁੰਦਾ ਹੈ ਕਿ ਉਹ ਤੁਰਨ ਤੋਂ ਸਾਥ ਕਦਮ ਵੀ ਬੋਲਣ, ਲਿਫਟ ਰਾਈਟ ਲਿਫਟ ਰਾਈਟ, ਤਾਂ ਕਿ ਉਹਨਾਂ ਨੂੰ ਆਦਤ ਪੈ ਜਾਵੇ। ਅਫਸਰ ਕਹੇ ਵੀ ਤੂੰ ਲਿਫਟ ਪਾਸੇ ਮੁੜ, ਰਾਈਟ ਪਾਸੇ ਮੁੜ, ਇਹ ਇੱਕ ਪੜਾਉਣ ਦਾ ਤਰੀਕਾ ਹੁੰਦਾ ਉਹਨਾਂ ਦਾ। ਤੋ ਉਸ ਟਾਈਮ ਮੈਂ ਲਿਫਟ ਰਾਈਟ ਦੀ ਬਜਾਏ, ਇਹ ਮੈਂ ਨਹੀਂ ਕਹਿੰਦਾ ਵੀ ਮੈਂ ਕਰਿਆ ਸੀਗਾ, ਨਹੀਂ, ਉਹ ਅਸਟਾਂਗ ਬਿਲ ਪਾਵਰ ਜਿਹੜੀ ਸੀ ਅਸਟਾਂਗ ਹੋ ਚੁੱਕੀ ਸੀ। ਤੋ ਹੇ ਰਾਮ ਹੇ ਗੋਬਿੰਦ ਸੀ, ਸਾਡੇ ਜਿਹੜਾ ਕੰਪਨੀ ਕਮਾਂਡਰ ਸੀ ਉਸਨੇ ਸੁਣ ਲਿਆ, ਉਸਨੇ ਹਲਟ ਕੀਤਾ, ਰੋਗੇ ਸਾਰੇ, ਕਹਿੰਦਾ ਹਾਂ ਬਈ ਮੈਂ ਤੁਹਾਨੂੰ ਇੱਕ ਲਿਫਟ ਰਾਈਟ ਹੋਰ ਸੁਣਾਉਣਾ ਹੈ। ਉਸਨੇ ਮੈਨੂੰ ਸਾਰਿਆਂ ਦੇ ਅੱਗੇ ਤੁਰਨ ਵਾਸਤੇ ਕਿਹਾ ਕੋਈ ਕੁਮਾਰ ਚ। ਹੁਣ ਮੈਂ ਉਸੇ ਧੁੰਦ ਦੇ ਵਿੱਚ ਸੀਗਾ, ਅਗਰ ਉਹ ਧੁੰਦ ਦੇ ਵਿੱਚ ਨਾ ਹੁੰਦਾ ਤਾਂ ਮੈਂ ਜ਼ਰੂਰ ਉਦੋਂ ਜਾਂ ਤਾਂ ਉਹ ਤੋਂ ਡਰਦਾ, ਚੁੱਪ ਹੁੰਦਾ, ਜਾਂ ਲਿਫਟ ਰਾਈਟ ਕਹਿੰਦਾ। ਮੈਂ ਜਦੋਂ ਅਗਲੇ ਪਾਸੇ ਉਤਰਿਆ ਤਾਂ ਮੇਰਾ ਉਹੀ ਚੱਲ ਰਿਹਾ ਸੀ, ਹੇ ਰਾਮ ਹੇ ਗੋਬਿੰਦ। ਮੈਨੂੰ ਕਹਿਣ ਲੱਗਿਆ ਵੀ ਇਹ ਗੁਰਦੁਆਰਾ ਹੈ, ਇੱਥੇ ਤੂੰ ਪਰੇਡ ਕਰਨਾ ਹੈ। ਅਖੀਰ ਉਹਨੇ ਕਈ ਦਿਨ ਦੇਖਿਆ, ਆਖਰ ਮੇਰੀ ਪਰੇਡ ਮਾਫ਼ ਕੀਤੀ। ਮੇਰਾ ਕਹਿਣ ਦਾ ਤੁਹਾਨੂੰ ਭਾਵ ਇਹ ਹੈ ਕਿ ਸਾਡਾ ਸਿਮਰਨ ਇਸ ਤਰ੍ਹਾਂ ਹੋਵੇ। ਗੁਰੂ ਅਰਜਨ ਦੇਵ ਜੀ ਕਹਿੰਦੇ ਆ ਸਾਸ ਸਾਸ ਸਿਮਰੋ ਗੋਬਿੰਦ ਤੋ ਮਨ ਅੰਤਰ ਕੀ ਉਤਰੇ ਚਿੰਤ। ਫਿਰ ਜਿਹੜੀ ਤੁਹਾਡੇ ਮਨ ਦੇ ਅੰਦਰ ਦਿਨ ਰਾਤ ਚਿੰਤਾ ਹੈ ਕਿਵੇਂ ਹੋਊਗੀ ਕਿਵੇਂ ਨਹੀਂ ਹੋਏਗੀ, ਚਿੰਤਾ ਚਿਖਾ ਬਰਾਬਰ। ਕਿਉਂ ਬਈ, ਚਿੰਤਾ ਕਰਨ ਵਾਲਾ ਦਿਨ ਵੀ ਦੀ ਕਈ ਵਾਰੀ ਮਰਦਾ ਹੈ। ਤੋ ਗੁਰੂ ਨਾਨਕ ਕਹਿੰਦੇ ਹੈ ਨਾਨਕ ਚਿੰਤਾ ਮਤ ਕਰੋ, ਚਿੰਤਾ ਤੁਸੀਂ ਇਹ। ਉਹ ਕਹਿੰਦੇ ਵੀ ਜਿਹਨੇ ਤੁਹਾਨੂੰ ਪੈਦਾ ਕੀਤਾ ਉਹਨੂੰ ਕੋਈ ਚਿੰਤਾ ਨਹੀਂ। ਹੁਣ ਮਸਲਾ ਇਹ ਹੈ ਵੀ ਅਸੀਂ ਉਹਦੇ ਨਾਲ ਜੁੜੇ ਹੋਈਏ ਤਾਂ ਪਤਾ ਹੋਵੇ ਨਾ ਵੀ ਸਾਡੀ ਕੋਈ ਚਿੰਤਾ ਹੋਰ ਕਰਨ ਵਾਲਾ ਹੈ। ਜਦੋਂ ਅਸੀਂ ਆਪਣੀ ਚਿੰਤਾ ਆਪ ਕਰਦੇ ਹਾਂ ਤਾਂ ਉਹ ਵੀ ਸਾਡੇ ਤਰਫ ਬੇਖਬਰ ਹੈ। ਬੱਚਾ ਸੋਇਆ ਹੈ, ਮਾਂ ਬੇਫਿਕਰ ਕੰਮ ਕਰਦੀ ਹੈ, ਬੱਚਾ ਰੋਂਦਾ ਹੈ, ਮਾਂ ਉਹਦੀ ਸੰਭਾਲ ਕਰਦੀ ਹੈ। ਸੋ ਇਸ ਵਾਸਤੇ ਮਨ ਅੰਤਰ ਕੀ ਉਤਰੇ ਚਿੰਤ, ਆਸ ਅਨੇਕ ਤਰਾਗੋ ਤਰੰਗ, ਜਿਹੜੀਆਂ ਮਨ ਦੀਆਂ ਤਰੰਗਾਂ ਹੈ, ਗੁਰੂ ਅਰਜਨ ਸਾਹਿਬ ਕਹਿੰਦੇ ਵੀ ਉਹ ਤੁਹਾਡੀਆਂ ਤਦੀ ਉਹਨਾਂ ਨੂੰ ਛੱਡ ਦਿਓ। ਸੰਤ ਜਨਾਂ ਕੀ ਧੂੜ ਮਨ ਮੰਗ, ਅਗਰ ਜੇ ਤੁਸੀਂ ਇਹ ਚਿੰਤਾ ਤਰੰਗਾਂ ਉਠਾ ਰਹੇ ਹੋ ਮੇਰਾ ਇਹ ਹੋ ਜੇ ਵੋ ਹੋ ਜੇ ਇਹ ਮਿਲ ਜਾਵੇ, ਅਸੀਂ ਤਾਂ ਭਗਤੀ ਇਸ ਤਰ੍ਹਾਂ ਕਰਦੇ ਹਾਂ, ਕੋਈ ਕਹਿੰਦਾ ਮੇਰਾ ਆਹ ਕੰਮ ਹੋ ਜਾਵੇ, ਕੋਈ ਕਹਿੰਦਾ ਆਹ ਹੋ ਜਾਵੇ, ਕੋਈ ਕਹਿੰਦਾ ਮੇਰੀ ਔਲਾਦ ਹੋ ਜਾਵੇ, ਕੋਈ ਕਹਿੰਦਾ ਮੇਰੀ ਔਲਾਦ ਨੇਕ ਹੋ ਜਾਵੇ, ਕੋਈ ਕਹਿੰਦਾ ਮੇਰਾ ਕਾਰੋਬਾਰ ਠੀਕ ਹੋ ਜਾਵੇ। ਅਸੀਂ ਤਾਂ ਉਸ ਤਰ੍ਹਾਂ ਕਰਦੇ ਵੀ ਸਾਡੇ ਇੱਥੇ ਰਾਜਸਥਾਨ ਦੇ ਵਿੱਚ ਲੋਕ ਗੁੱਗੇ ਦੀ ਪੂਜਾ ਕਰਦੇ ਹੈ। ਕੋਈ ਗੁੱਗੇ ਦੀ ਉਹ ਪੂਜਾ ਇਸ ਤਰ੍ਹਾਂ ਨਹੀਂ ਕਰਦੇ ਕਿ ਉਹਦਾ ਉਹਨਾਂ ਨਾਲ ਪਿਆਰ ਹੁੰਦਾ ਹੈ, ਸਿਰਫ ਉਹ ਤੋਂ ਡਰਦੇ ਹੈ ਵੀ ਕਿਸੇ ਸਾਡੇ ਘਰ ਦੇ ਕਿਸੇ ਦੇ ਲੜ ਨਾ ਜਾਏ। ਹੁਣ ਤੁਸੀਂ ਦੇਖ ਲਓ ਵੀ ਸੱਪ ਦਾ ਕਿਹਦੇ ਨਾਲ ਪਿਆਰ ਹੈ। ਮੈਂ ਕਿੱਲਿਆਂ ਵਾਲੀ ਦੀ ਮਿਸਾਲ ਦਿੰਦਾ ਹੁੰਦਾ,
ਕਿੱਲਿਆਂ ਵਾਲੀ ਜਦੋਂ ਮੈਂ ਕੁਛ ਦਿਨ ਮੈਨੂੰ ਮੌਕਾ ਮਿਲਿਆ ਰਹਿਣ ਦਾ, ਤਾਂ ਮੇਰੇ ਪਿਛਲੀ ਸਾਈਡ ਦੇ ਵਿੱਚ ਗੋਗਾ ਪੂਜਦੇ ਹੁੰਦੇ ਸੀ। ਉੱਥੇ ਤੜਕੇ ਆ ਕੇ ਬੈਠ ਜਾਣਾ ਇੱਕ ਬੰਦੇ ਨੇ ਜਦੋਂ ਗੋਗਾ ਹੁੰਦਾ ਸੀਗਾ, ਤੇ ਉੱਥੇ ਬੁੜੀਆਂ ਨੇ ਘਰੋਂ ਤੁਰਨਾ, ਸੇਵੀਆਂ ਸੂਵੀਆਂ ਲੈ ਕੇ, ਹੋਰ ਜਿਹੜਾ ਸਮਾਨ ਹੁੰਦਾ ਗੁੱਗੇ ਦਾ ਆਉਣਾ। ਦੋ ਮੀਆਂ ਬੀਬੀ ਦਾ ਉਹਦੇ ਮੇਰੇ ਸਾਹਮਣੇ ਘਰ ਸੀਗਾ, ਉਹ ਵੀ ਵਿਚਾਰੇ ਪ੍ਰੇਮ ਵੱਸ ਹੋ ਕੇ ਸੇਵੀਆਂ ਪਾ ਕੇ ਤੇ ਤੁਰਨ ਲੱਗੇ। ਉਧਰੋਂ ਗੁੱਗੇ ਹਰਾਂ ਨੇ ਦਰਸ਼ਨ ਦਿੱਤੇ, ਉਸੇ ਥਾਂ ਹੀ ਉਹਨਾਂ ਨੇ ਰੱਖ ਕੇ ਸੇਵੀਆਂ ਪਹਿਲਾਂ ਗੁੱਗੇ ਦੀ ਮੁਰੰਮਤ ਕੀਤੀ। ਹਾਲਾਂਕਿ ਮੈਂ ਰੌਲਾ ਪਾਉਂਦਾ ਰਿਹਾ ਵੀ ਤੁਸੀਂ ਤਾਂ ਇਹਨੂੰ ਪੂਜਣ ਜਾਂਦੇ ਹੋ। ਤੋ ਅਸੀਂ ਇਹ ਕੋਈ ਪਰਮਾਤਮਾ ਦੀ ਭਗਤੀ ਨਹੀਂ ਕਰਦੇ, ਅਸੀਂ ਤਾਂ ਉਹ ਉਸ ਤਰ੍ਹਾਂ ਭਗਤੀ ਕਰਦੇ ਨੇ ਲੋਕ ਰਾਜਸਥਾਨ ਦੇ ਵਿੱਚ ਗੁੱਗੇ ਦੀ ਭਗਤੀ ਕਰਦੇ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਆਸ ਅਨੇਕ ਤਰਾਗੋ ਤਰੰਗ, ਇਹ ਤਰੰਗਾਂ ਜਿਹੜੀਆਂ ਹੈ ਇਹਨਾਂ ਨੂੰ ਛੱਡ ਦਿਓ, ਦੁਨੀਆ ਦੀਆਂ ਆਸਾਂ ਛੱਡੋ, ਮਾਲਕ ਦੀ ਆਸ ਰੱਖੋ। ਸੰਤ ਜਨਾਂ ਕੀ ਧੂੜ ਮਨ ਮੰਗ, ਹੁਣ ਅਸੀਂ ਬਾਹਰਲੀ ਧੂੜੀ ਨੂੰ ਵੀ ਨਮਸਕਾਰ ਕਰਦੇ ਹਾਂ ਕਿ ਜੇ ਬਾਹਰ ਨਾ ਮਿਲੇਗੀ ਤੇ ਅਸੀਂ ਅੰਦਰ ਸਾਡੇ ਦਿਲ ਚ ਪਤਾ ਹੀ ਨਹੀਂ ਲੱਗੇਗਾ, ਆਸ ਹੀ ਨਹੀਂ ਉੱਠੇਗੀ। ਅਸਲੀ ਧੂੜੀ ਦਾ ਜਿਹੜਾ ਗੁਰੂ ਸਾਹਿਬ ਕਹਿੰਦੇ ਆ, ਨੌ ਦੁਆਰੇ ਖਾਲੀ ਕਰਕੇ ਅੱਖਾਂ ਦੇ ਪਿੱਛੇ ਆਓ, ਉਹਨੂੰ ਨੂਰ ਕਹਿ ਲਓ, ਉਹਨੂੰ ਧੂੜ ਕਹਿ ਲਓ, ਪ੍ਰਕਾਸ਼ ਕਹਿ ਲਓ। ਸੰਤ ਜਨਾਂ ਕੀ ਧੂੜ ਮਨ ਮੰਗ, ਆਪ ਛੋੜ ਬੇਨਤੀ ਕਰੋ, ਫਿਰ ਕੀ ਕਰੋ, ਆਪਣੇ ਆਪ ਨੂੰ ਛੱਡ ਦਿਓ, ਆਪਦੀ ਕਲਾ ਛੱਡ ਦਿਓ ਵੀ ਮੈਂ ਹੈ ਕੁਛ। ਜਦੋਂ ਅਸੀਂ ਆਪਣੇ ਆਪ ਨੂੰ ਕਹਿੰਦੇ ਮੈਂ ਹੀ ਕੁਛ ਹੈ, ਮੇਰੇ ਆਸਰੇ ਗੱਡੀ ਚੱਲਦੀ ਹੈ, ਉਸ ਵੇਲੇ ਕੀ ਹੁੰਦਾ ਹੈ ਬਈ, ਅਸੀਂ ਦੁਖੀ ਹੁੰਦੇ ਹਾਂ, ਹਉਮੈ ਆਉਂਦੀ ਹੈ, ਹੰਕਾਰ ਆਉਂਦਾ ਹੈ। ਗੁਰੂ ਸਾਹਿਬ ਕਹਿੰਦੇ ਹੈ ਆਪ ਛੋੜ ਬੇਨਤੀ ਕਰੋ। ਹੁਣ ਮਸਲਾ ਉੱਠਦਾ ਹੈ ਕਿ ਅਸੀਂ ਗੱਲਾਂ ਨਾਲ ਤਾਂ ਆਪਣਾ ਆਪ ਛੱਡ ਨਹੀਂ ਸਕਦੇ ਗੇ, ਦਾਨ ਕਰਦੇ ਹਾਂ ਫਿਰ ਵੀ ਮਨ ਸਾਡੇ ਨਾਲ ਹੈ, ਬੈਠਾ ਹੈ, ਮੈਂ ਕੀਤਾ ਹੈ, ਨਾਮ ਜਪਦੇ ਫਿਰ ਮਨ ਨਾਲ ਬੈਠਾ ਹੈ, ਕਹਿੰਦਾ ਮੈਂ ਕਰਦਾ ਹੈ, ਸਤਸੰਗ ਵਿੱਚ ਜਾਂਦੇ ਫਿਰ ਮਨ ਕਹਿੰਦਾ ਮੈਂ ਹੈ। ਆਪਣੇ ਆਪ ਨੂੰ ਅਸੀਂ ਕਦੋਂ ਛੱਡਦੇ ਹਾਂ ਬਈ, ਜਦੋਂ ਆਤਮਾ ਤੋਂ ਅਸਥੂਲ ਤੇ ਸੂਕਸ਼ਮ ਦੋਨੇ ਪਰਦੇ ਉਤਾਰ ਕੇ ਬ੍ਰਹਮ ਵਿੱਚ ਜਾ ਵੜਦੇ ਹਾਂ। ਜਦੋਂ ਅਸੀਂ ਮਨ ਔਰ ਆਤਮਾ ਦੀ ਗੱਠ ਖੋਲ ਲੈਂਦੇ ਹਾਂ, ਉਦੋਂ ਅਸੀਂ ਮੈਂ ਤੋਂ ਬਚ ਜਾਂਦੇ ਹਾਂ। ਆਪ ਛੋੜ ਬੇਨਤੀ ਕਰੋ, ਪਾਰ ਬ੍ਰਹਮ ਦੇ ਵਿੱਚ ਪਹੁੰਚੋ, ਜਿੱਥੇ ਕਿ ਸਾਰ ਸ਼ਬਦ ਹੈ, ਜਿੱਥੇ ਕਿ ਪ੍ਰਕਾਸ਼ ਹੈ, ਨੂਰ ਹੈ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅੱਗ ਕਾ ਅਗਨ ਸਾਗਰ ਤਰੋ, ਤੁਹਾਨੂੰ ਅੱਗ ਦਾ ਸਾਗਰ ਕਹਿ ਲਓ, ਅਗਨ ਸਾਗਰ ਕਹਿ ਲਓ। ਜਿਸ ਅੱਗ ਦੇ ਸਮੁੰਦਰ ਦਾ ਹਰ ਸੰਤ ਨੇ, ਚਾਹੇ ਉਹ ਮੁਸਲਮਾਨਾਂ ਵਿੱਚ ਹੋਇਆ, ਚਾਹੇ ਹਿੰਦੂਆਂ 'ਚ ਹੋਇਆ, ਚਾਹੇ ਉਪਨਿਸ਼ਦ ਹੋਇਆ ਹੈ, ਹਰ ਇੱਕ ਨੇ ਇਹ ਸਾਗਰ ਦਾ ਜ਼ਿਕਰ ਕੀਤਾ। ਭਾਵੇਂ ਕੋਈ ਹਜ਼ਾਰ ਸਾਲ ਪੁਰਾਣਾ ਹੋਇਆ, ਦੋ ਯੁੱਗ ਪੁਰਾਣਾ ਹੋਇਆ, ਕਿ ਪ੍ਰਾਣੀਆਂ ਨੂੰ ਜਿਹੜੇ ਇੱਥੇ ਮਨ ਦੀ ਮਰਜ਼ੀ ਕਰਦੇ ਹੈ, ਭੈੜੇ ਖੋਟੇ ਕਰਮ ਕਰਦੇ ਹੈ, ਉਹਨਾਂ ਨੂੰ ਉਸ ਰਸਤੇ ਟਪਾਇਆ ਜਾਂਦਾ ਹੈ। ਤੋ ਕਹਿਣ ਲੱਗੇ ਜੇ ਤੁਸੀਂ ਉਹ ਸਮੁੰਦਰ ਆਸਾਨ ਬਣਾਉਣਾ ਤਰਨ ਵਾਸਤੇ, ਤਾਂ ਕਿਸੇ ਪੂਰੇ ਗੁਰੂ ਦੇ ਕੋਲੇ ਜਾਓ, ਉਹ ਤੁਹਾਨੂੰ ਰਸਤਾ ਦੇਵੇਗਾ। ਕਿਉਂਕਿ ਜੇ ਪੈਂਡੇ ਲੂਟੀ ਦੁਰਚਾਰੀ, ਜਿਹੜਾ ਪੈਂਡੇ ਇਹ ਲੋਕ ਤੋਰੇ ਜਾਂਦੇ ਆ ਸੰਤਾਂ ਦਾ ਸੇਵਕਾਂ ਦਾ, ਉਹ ਪੈਂਡਾ ਹੀ ਨਹੀਂ ਗਾ, ਉਹ ਰਸਤਾ ਹੀ ਨਹੀਂ ਗਾ। ਇਸ ਵਾਸਤੇ ਆਪ ਕਹਿੰਦੇ ਸਾਧ ਸੰਗ ਅਗਨ ਸਾਗਰ ਤਰੋ, ਗੁਰ ਪੂਰੇ ਨਿਮਸ਼ਕਾਰ। ਗੁਰੂ ਨਾਨਕ ਸਾਹਿਬ ਕਹਿੰਦੇ ਆ ਅਸੀਂ ਪੂਰੇ ਗੁਰੂ ਨਿਮਸ਼ਕਾਰ ਕਰਦੇ ਹਾਂ, ਸਾਨੂੰ ਇਹ ਅੱਗ ਦੇ ਸਮੁੰਦਰ ਤੋਂ ਬਚਾ ਕੇ ਲੈ ਗਿਆ, ਸਾਨੂੰ ਦੁਨੀਆਂ ਦੀ ਮੈਂ ਮੇਰੀ ਤੋਂ ਬਚਾ ਕੇ ਲੈ ਗਿਆ। ਕਿੰਨਾਂ ਨੂੰ ਲੈ ਗਿਆ ਬਈ, ਜਿਹੜੇ ਉਹਦੇ ਬੇੜੇ 'ਚ ਸਵਾਰ ਹੋ ਗਏ, ਜਿਨ੍ਹਾਂ ਨੇ ਉਹਦਾ ਕਿਹਾ ਮੰਨ ਲਿਆ। ਗੁਰੂ ਵਿਚਾਰਾ ਕੀ ਕਰੇ, ਜੇ ਸਿੱਖਣ ਵਿੱਚ ਝੂਠ, ਜੇ ਅਸੀਂ ਸਤਸੰਗ 'ਚ ਗਏ, ਉੱਥੇ ਸੁਣਿਆ, ਉੱਥੇ ਛੱਡਿਆ, ਤੁਸੀਂ ਸੋਚ ਕੇ ਦੇਖ ਲਓ ਤੇ ਕਿਸੇ ਕਹਾਣੀਆਂ ਹੀ ਰਹਿ ਜਾਂਦੀਆਂ ਹਨ। ਹਜ਼ਾਰੋਂ ਪੋਥੀਆਂ ਦਾ ਨਿਚੋੜ ਹੈ। ਅਗਰ ਅਸੀਂ ਗੁਰੂ ਸਾਹਿਬ ਦਾ, ਗੁਰੂ ਅਰਜਨ ਦੇਵ ਦਾ ਛੋਟੇ ਜਿਹੇ ਸ਼ਬਦ ਨੂੰ ਬੜੇ ਪਿਆਰ ਨਾਲ ਦੇਖੀਏ, ਤੁਸੀਂ ਦੇਖ ਲਓ ਸਭ ਰਹਿਸ਼ ਇਸ ਦੇ ਅੰਦਰ ਹੈ। ਹੁਣ ਸਵਾਮੀ ਜੀ ਮਹਾਰਾਜ ਵੀ ਇਹੀ ਸਾਨੂੰ ਉਪਦੇਸ਼ ਕਰਦੇ ਹੈ।
ਸੁਣੋ ਲੋਕ ਲੈਣਾ ਉਹਨਾਂ ਦੀਆਂ ਵੀ ਜੀ। ਉਪਦੇਸ਼ ਸ਼ਬਦ ਅਭਿਆਸ ਬਚਨ 20 ਸ਼ਬਦ 20 ਸੰਤਾਂ ਦੀ ਬਾਣੀ ਪੰਨਾ ਨੰਬਰ 10। ਹੰਸ ਨੀ ਛਾਨੋ ਦੂਧ ਔਰ ਪਾਣੀ, ਹੰਸ ਨੀ ਛਾਨੋ ਦੂਧ ਔਰ ਪਾਣੀ। ਸਵਾਮੀ ਜੀ ਮਹਾਰਾਜ ਕਹਿੰਦੇ ਹੈ ਕਿ ਹੰਸ ਦੀ ਚੁੰਝ ਦੇ ਅੰਦਰ ਇਹ ਤਸ਼ੀਰ ਹੁੰਦੀ ਹੈ ਪਰਮਾਤਮਾ ਦੀ ਤਰਫੋਂ ਹੀ। ਅਗਰ ਉਹ ਲੱਸੀ ਦੇ ਵਿੱਚ ਆਪਣੀ ਚੁੰਝ ਪਾਉਂਦਾ ਹੈ, ਦੁੱਧ ਅਲੱਗ ਹੋ ਜਾਂਦਾ ਹੈ, ਛਾਛ ਇੱਕ ਪਾਸੇ ਹੋ ਜਾਂਦੀ ਹੈ। ਇਸੇ ਤਰ੍ਹਾਂ ਸੰਤ ਮਹਾਤਮਾ ਸਾਨੂੰ ਪਿਆਰ ਨਾਲ ਕਹਿੰਦੇ ਹੈ ਕਿ ਹੇ ਆਤਮਾ, ਇਹ ਦੁਨੀਆਂ ਦੇ ਜਿਤਨੇ ਵੀ ਵਿਸ਼ੇ ਵਿਕਾਰ ਹੈ, ਸ਼ਰਾਬਾਂ ਕਬਾਬਾਂ ਹਨ, ਇਹ ਵਿਸ਼ੇ ਵਿਕਾਰਾਂ ਦੇ ਪਾਣੀ ਨੂੰ ਛੱਡੋ। ਤੁਹਾਡੇ ਅੰਦਰ ਅੰਮ੍ਰਿਤ ਦਾ ਸਾਗਰ ਹੈ, ਤੁਸੀਂ ਉਸ ਨੂੰ ਪੀਓ, ਉਹਦੇ ਵਿੱਚ ਸ਼ਾਂਤੀ ਹੈ, ਉਹਦੇ ਵਿੱਚ ਤ੍ਰਿਪਤੀ ਹੈ। ਮੈਂ ਦੱਸਦਾ ਹੁੰਦਾ ਕਿ ਜਦੋਂ ਅਸੀਂ ਸੰਤ ਸਤਿਗੁਰਾਂ ਦੇ ਕਹੇ ਮੁਤਾਬਕ ਸ਼ਬਦ ਨਾਮ ਦੀ ਕਮਾਈ ਕਰਕੇ ਅੰਦਰ ਜਾਂਦੇ ਹਾਂ, ਸਾਡਾ ਡਾਇਰੈਕਸ਼ਨ ਹੀ ਬਦਲ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਹੁਣ ਦੁਨੀਆਂ ਦੇ ਖੱਟੇ ਮਿੱਠੇ ਰਸ ਛੱਡਣ ਵਾਸਤੇ ਤਿਆਰ ਨਹੀਂ ਗਏ, ਮੰਨਣ ਵਾਸਤੇ ਤਿਆਰ ਨਹੀਂ ਵੀ ਕੋਈ ਛੱਡ ਸਕਦਾ ਹੈ, ਤਾਂ ਫਿਰ ਅਸੀਂ ਇਹ ਮੰਨਣ ਵਾਸਤੇ ਤਿਆਰ ਨਹੀਂ ਹੋਵਾਂਗੇ ਵੀ ਕੋਈ ਸਤਸੰਗੀ ਤੋਂ ਇਹ ਆਸ ਰੱਖੀ ਜਾਂਦੀ ਹੈ ਕਿ ਉਹ ਵਿਸ਼ੇ ਵਿਕਾਰਾਂ ਵਿੱਚ ਲਿਬੜੇਗਾ ਜਾਂ ਸ਼ਰਾਬਾਂ ਕਬਾਬਾਂ 'ਚ ਲਿਬੜੇਗਾ, ਕਿਉਂਕਿ ਡਾਇਰੈਕਸ਼ਨ ਬਦਲ ਜਾਂਦਾ ਹੈ। ਜੋ ਤੁਹਾਡਾ ਰਸਤਾ ਹੀ ਬਦਲ ਗਿਆ, ਕੀ ਕਰੋਗੇ ਬਈ? ਸ਼ੁਰੂ ਸ਼ੁਰੂ ਦੇ ਵਿੱਚ ਮੇਰੇ ਪਾਸ ਬਲਵੰਤ ਆਈ, ਛੋਟੀ ਜਿਹੀ ਸੀ, ਇਸ ਨੂੰ ਖਾਣਾ ਬਣਾਉਣ ਦਾ ਬੜਾ ਸ਼ੌਕ ਸੀਗਾ, ਤਾਂ ਮੈਨੂੰ ਆਦਤ ਸੀ ਕਿ ਜਿਤਨਾ ਖਾਣਾ ਉਤਨੇ ਪਾਸੇ ਜੇ ਨਿਕਾਲ ਲੈਣਾ। ਅਖੀਰ ਸਾਡਾ ਸੰਘਰਸ਼ ਚੱਲਦਾ ਰਿਹਾ, ਇਹਨੇ ਕਈ ਕੌਲੀਆਂ ਲਾ ਕੇ ਲਿਆਉਣੀਆਂ। ਮੈਂ ਇੱਕ ਦਿਨ ਹੱਸ ਪਿਆ, ਮੈਂ ਕਿਹਾ ਵੀ ਬੇਟੀ ਬਾਤ ਇਹ ਹੈ, ਮੇਰੇ ਵੱਸ ਨਹੀਂ, ਮੈਂ ਤੇਰੇ ਇੰਨੇ ਖਾਣਿਆਂ ਜਿਹਾ ਨੂੰ ਵੇਖ ਕੇ ਨਾ ਉਵੇਂ ਜਿਵੇਂ ਖੁੱਬ ਕਮਲਾ ਜਾਂਦੀ ਐਂ ਕਮਲਾ ਜਾਂਦਾ। ਮੈਂ ਭੁੱਖਾ ਰਹਿ ਰਿਹਾ ਕਿ ਆਪਦਾ ਸਵਾਦ ਗਾਲਿਆ ਹੋਇਆ ਮੂੰਹ ਦਾ। ਹੁਣ ਤੁਸੀਂ ਸੋਚ ਕੇ ਦੇਖ ਲਓ, ਜੋ ਮੈਂ ਬੋਲਦਾ ਹੁੰਦਾ ਸਤਸੰਗ ਦੇ ਵਿੱਚ, ਅੰਨ ਨਾ ਖਾਇਆ ਸਾਧ ਗਵਾਇਆ, ਉਹ ਮੇਰੀ ਆਪਣੀ ਜ਼ਿੰਦਗੀ ਦਾ ਹਾਲਤ ਹੈ। ਕਈ ਪ੍ਰੇਮੀਆਂ ਨੇ ਕਹਿਣਾ ਕਿ ਜੀ ਤੁਹਾਡੀ ਸਿਹਤ ਕਦੇ ਕਦੇ ਬੜੀ ਅੱਛੀ ਹੁੰਦੀ ਹੈ, ਕਦੇ ਕਦੇ ਡਾਊਨ ਹੁੰਦੀ ਹੈ। ਜਿਨ੍ਹਾਂ ਦਿਨਾਂ 'ਚ ਮੈਂ ਅਭਿਆਸ ਦੋ ਸ਼ਬਦ ਦਾ ਕਰਦਾ ਸੀਗਾ, ਮੈਂ ਹਫ਼ਤਾ ਹਫ਼ਤਾ ਕਈ ਦਫ਼ਾ ਖਾਣਾ ਛੱਡ ਦੇਣਾ। ਤਾਂ ਮੇਰੇ ਪਾਸ ਜੋ ਮੇਰਾ ਇੱਕ ਸੇਵਕ ਰਹਿੰਦਾ ਸੀਗਾ, ਉਹ ਡੰਗਰ ਤਾਂ ਬੜੇ ਅੱਛੇ ਸਾਂਭਦਾ ਸੀਗਾ। ਹਰਬੰਸ ਨੂੰ ਪਤਾ ਹੈ, ਇਹਨੇ ਸਮਝਾਇਆ ਵੀ ਉਹਨੂੰ, ਕਹਿਣ ਲੱਗਾ ਵੀ ਬੰਦੇ ਦੀ ਵੀ ਸੇਵਾ ਕਰੀ ਦੀ ਹੁੰਦੀ ਹੈ। ਤਾਂ ਡੰਗਰ ਬੜੇ ਅੱਛੇ ਸਾਂਭਦਾ ਸੀ, ਬੰਦਾ ਉਹਦੀ ਮਰਜ਼ੀ ਹੈ ਭੁੱਖਾ ਰਵੇ ਤੇ ਚਾਹੇ ਤਿਆਰ ਰਵੇ। ਹੁਣ ਮੇਰੀ ਸੇਵਾ ਤੇ ਉਹ ਪ੍ਰੇਮੀ ਸੀਗਾ, ਹੁਣ ਤੁਸੀਂ ਸੋਚ ਕੇ ਦੇਖ ਲਓ ਜਿਹਦੇ ਵਿੱਚ ਇਹ ਸਿਫਤ ਸੀ, ਤਾਂ ਉਹਨੇ ਕਿੰਨਾ ਕੁ ਮੈਨੂੰ ਖਾਣਾ ਖਵਾਇਆ ਹੋਊਗਾ। ਪਰ ਮੈਂ ਉਸ 'ਤੇ ਬਹੁਤ ਖੁਸ਼ ਸੀਗਾ। ਤੇ ਆਪ ਤੁਹਾਡੇ ਕੋਲੇ ਹਰਬੰਸ ਬੈਠਾ ਹੈ, ਪੁੱਛ ਲਓ ਆਪ ਇਹਨਾਂ ਨੇ ਕੀ ਕਰਨਾ, ਜੇ ਪ੍ਰਸ਼ਾਦ ਬਣਾਇਆ, ਚੌਲ ਬਣਾਏ ਆ, ਖੀਰ ਬਣਾਈ ਹੈ, ਤੇ ਇਹਨਾਂ ਨੇ ਏਡੀ ਸਾਰੀ ਪ੍ਰਾਂਤ ਹੁੰਦੀ ਸੀ ਉਹ ਭਰ ਕੇ ਰੱਖ ਲੈਣੀ। ਉਹਨੂੰ ਇਹ ਬੋਲਦੇ ਹੁੰਦੇ ਕਿ ਅਸੀਂ ਗੋਤ ਕਨਾਲਾ ਕਰਦੇ ਹਾਂ। ਮੈਨੂੰ ਤਾਂ ਇਹਨਾਂ ਦੇ ਇਸ ਲਫ਼ਜ਼ ਦਾ ਨਹੀਂ ਪਤਾ ਵੀ ਇਹ ਗੋਤ ਕਨਾਲਾ ਕਾਸ ਨੂੰ ਕਹਿੰਦੇ ਸੀਗੇ, ਤੇ ਇਹਨਾਂ ਨੇ ਇਸ ਤਰ੍ਹਾਂ ਬਹਿ ਕੇ ਫਿਰ ਖਾਣਾ। ਹੁਣ ਸੋਚ ਕੇ ਦੇਖ ਲਓ ਵੀ ਮੈਂ ਵੀ ਆਖਰ ਦੇਖਦਾ ਇਹਨਾਂ ਦਾ, ਆਪ ਐਡੇ ਐਡੇ ਢੇਰ ਲਾਉਣੇ ਮੇਰੇ ਵਾਸਤੇ, ਬਸ ਇਹ ਨਹੀਂ ਮੈਨੂੰ ਦਿੰਦੇ ਨਹੀਂ ਸੀ, ਪਰ ਮੈਂ ਇਹਨਾਂ ਨੂੰ ਵੇਖ ਕੇ ਖੁਸ਼ ਸੀਗਾ। ਤਾਂ ਜਦੋਂ ਤੁਹਾਡਾ ਮੂੰਹ ਦਾ ਸਵਾਦ ਹੀ ਉਸ ਤਰ੍ਹਾਂ ਦਾ ਹੋ ਗਿਆ, ਫਿਰ ਤੁਸੀਂ ਕੀ ਕਰੋਗੇ? ਜੈ ਕੇ ਕਿੱਥੇ ਲਾਉਂਗੇ ਬਈ, ਕਿ ਲਾਉਂਗੇ ਜੈ ਕੇ? ਤਾਂ ਭਜਨ ਕਰਨਾ ਖਾਲਾ ਜੀ ਦਾ ਵਾੜਾ ਨਹੀਂ ਗਾ। ਮੈਂ ਸੱਚ ਕਹਿੰਦਾ, ਮੈਨੂੰ ਮਹਾਰਾਜ ਸਾਵਣ ਸਿੰਘ ਦਾ ਖਾਣਾ ਦੇਖਣ ਦਾ ਮੌਕਾ ਮਿਲਿਆ ਕਿ ਕਿੰਨਾ ਉਹ ਸ਼ਾਦਾ ਸੀਗਾ। ਤਾਂ ਮਹਾਰਾਜ ਕਿਰਪਾਲ ਦੇ ਤਾਂ ਮੈਨੂੰ ਸਾਥ ਖਾਣ ਦਾ ਕਾਫੀ ਮੌਕਾ ਮਿਲਿਆ, ਇਹ ਉਹਨਾਂ ਦੀ ਦਇਆ ਸੀ। ਬਿਲਕੁਲ ਸ਼ਾਦਾ, ਮੇਰਾ ਖਿਆਲ ਹੈ ਵੀ ਆਮ ਆਦਮੀ ਘੱਟ ਹੀ ਖਾ ਸਕਦਾ, ਕਿਉਂਕਿ ਅਸੀਂ ਹਰ ਗੱਲ 'ਤੇ
ਨੁਕਸ ਕੱਢਣਾ। ਜਿੰਨਾ ਚਿਕਰ ਅਸੀਂ ਸਲੂਣਾ ਨਾ ਬਣਾ ਲਈਏ, ਤੁਹਾਨੂੰ ਪਤਾ ਹੀ ਹੈ ਅਸੀਂ, ਮੈਂ ਕਈ ਬਜ਼ੁਰਗ ਦੇਖੇ ਆ ਖਾਣਾ ਖਾਂਦੇ, ਪਹਿਲਾਂ ਤਾਂ ਮੈਂ ਆਪਦੇ ਪਿਤਾ ਹੀ ਦੇਖਿਆ ਸੀਗਾ, ਉਹਨਾਂ ਨੇ ਹਰ ਬੁਰਕੀ ਦੇ ਨਾਲ ਹੀ ਬੋਲਣਾ, ਹਰ ਗ੍ਰਾਹੀ ਦੇ ਨਾਲ ਹੀ ਬੋਲੀ ਜਾਣਾ, ਇਹ ਠੀਕ ਨਹੀਂ ਬਣਾਇਆ। ਪਰਿਵਾਰ ਮੈਂਬਰਾਂ ਨੇ ਗੁੱਸਾ ਕਰਨਾ, ਮੈਂ ਕਹਿੰਦਾ ਹੁੰਦੇ ਸਲੂਣਾ ਲਾਉਂਦਾ ਨਾਲ, ਇਹਦੇ ਨਾਲ ਜਰਾ ਸਵਾਦ ਬਣ ਜਾਂਦਾ ਹੈ। ਫਿਰ ਕਈ ਲੜਕੀਆਂ ਅੱਗੇ ਮੈਂ ਸਵਾਲ ਕਰਦਾ ਕਿ ਤੁਹਾਡੇ ਜਦੋਂ ਇਸ ਤਰ੍ਹਾਂ ਖਾਣੇ ਨੂੰ ਨਿੰਦੇ ਹੈ, ਕੀ ਤੁਸੀਂ ਦੁਬਾਰੇ ਬਣਾਉਂਦੇ ਹੋ? ਉਹ ਕਹਿੰਦੇ ਨਹੀਂ ਜੀ, ਦੁਬਾਰੇ ਕਦੇ ਘਰਾਂ 'ਚ ਬਣਿਆ, ਉਹ ਹੀ ਖਾ ਲੈਂਦੇ ਹੈ। ਹੁਣ ਤੁਸੀਂ ਸੋਚ ਕੇ ਦੇਖ ਲਓ, ਜਿਹਨਾਂ ਦੀ ਇਹ ਹਾਲਤ ਹੈ, ਕੀ ਉਹਨਾਂ ਦਾ ਭਜਨ ਬਣੇਗਾ? ਕੀ ਉਹਨਾਂ ਦੇ ਅੰਦਰ ਉਹੋ ਜਿਹਾ ਰਸ ਨਹੀਂ ਆਏਗਾ? ਮਹਾਰਾਜ ਸਾਵਣ ਸਿੰਘ ਇਹ ਬਾਤ ਕਹਿੰਦੇ ਹੁੰਦੇ ਸੀ ਕਿ ਪਿਆਰੇ ਬੱਚਿਓ, ਤੁਸੀਂ ਹਰ ਗ੍ਰਾਹੀ ਦੇ ਨਾਲ ਸਿਮਰਨ ਕਰੋ, ਸਤਿਗੁਰੂ ਦਾ ਧਿਆਨ ਹੋਵੇ, ਸਤਿਗੁਰੂ ਦਾ ਜਵਾਨ ਤੇ ਨਾਮ ਹੋਵੇ, ਉਹ ਸਿਮਰਨ ਕਰਕੇ ਜੇ ਤੁਸੀਂ ਅੰਦਰ ਤੁਹਾਡੇ ਅੰਨ ਜਾਏਗਾ, ਉਹ ਵੇਖੋ ਫਿਰ ਕਿੰਨਾ ਰਸ ਕਰੇਗਾ। ਤੁਹਾਡਾ ਖਿਆਲ ਕਿਸੇ ਪਾਸੇ ਨਹੀਂ ਜਾਏਗਾ, ਜੈਸਾ ਖਾਈਏ ਅੰਨ ਤੇ ਵੈਸਾ ਹੋਏ ਮਨ, ਇਹ ਉਹਨਾਂ ਦਾ ਖਾਸ ਉਪਦੇਸ਼ ਹੁੰਦਾ ਸੀ ਕਿ ਖਾਣਾ ਖਾਣ ਲੱਗਿਆ ਤੁਸੀਂ ਜ਼ਰੂਰ ਹਰ ਪਾਸੋਂ ਖਿਆਲ ਨੂੰ ਹਟਾ ਕੇ ਤੁਸੀਂ ਸਿਮਰਨ ਦੀ ਤਰਫ ਜਾਓ, ਤੁਸੀਂ ਫੇਰ ਦੇਖੋ ਖਾਣੇ ਦੇ ਵਿੱਚੋਂ ਕੀ ਰਸ ਆਉਂਦਾ ਹੈ। ਸਭ ਤੋਂ ਪਹਿਲਾਂ ਸਤਿਪੁਰਸ਼ ਕੁੱਲ ਮਾਲਕ ਗੁਰੂ ਨੂੰ ਭੋਗ ਲਵਾਓ। ਜਦ ਤੁਸੀਂ ਗੁਰੂ ਨੂੰ ਭੋਗ ਲਵਾ ਲਿਆ ਤਾਂ ਬਈ ਉਹ ਤਾਂ ਪ੍ਰਸ਼ਾਦ ਹੋ ਗਿਆ, ਫਿਰ ਪ੍ਰਸ਼ਾਦ 'ਚ ਨੁਕਸ ਕੱਢਦੇ ਹੋ ਤਾਂ ਇਹਦਾ ਮਤਲਬ ਹੈ ਤੁਸੀਂ ਪਖੰਡ ਕਰਦੇ ਹੋ, ਫਿਰ ਜਿਹੜਾ ਕਹਿੰਦੇ ਅਸੀਂ ਭੋਗ ਲਵਾਉਂਦੇ ਹਾਂ ਕਿਉਂ ਬਈ? ਜੇ ਉਹ ਸਤਿਪੁਰਸ਼ ਦਾ ਭੋਗ ਹੋ ਗਿਆ ਤਾਂ ਫਿਰ ਤੁਸੀਂ ਉਹਦੇ ਵਿੱਚ ਕਿਵੇਂ ਨੁਕਸ ਕੱਢੋਗੇ ਕਿ ਮਿਰਚ ਨਹੀਂ ਠੀਕ, ਦਾਲ ਨਹੀਂ ਠੀਕ? ਇਸ ਵਾਸਤੇ ਸਤਸੰਗੀ ਨੂੰ ਸਵਾਮੀ ਜੀ ਮਹਾਰਾਜ ਕਹਿੰਦੇ, ਹੰਸਨੀ ਛਾਨੋ ਦੁੱਧ ਔਰ ਪਾਣੀ, ਦੁਨੀਆਂ ਦੇ ਖੱਟੇ ਮਿੱਠੇ ਜਿਹੜੇ ਰਸ ਹੈ, ਵਿਸ਼ੇ ਵਿਕਾਰਾਂ ਦੇ ਰਸ ਹੈ, ਇਹ ਪਾਣੀ ਹੈ, ਇਹਨੂੰ ਛੱਡੋ, ਤੁਸੀਂ ਦੁੱਧ ਸ਼ਬਦ ਨਾਮ ਦੀ ਕਮਾਈ ਕਰੋ, ਉਹ ਪੀਓ, ਉਹਦੇ ਵਿੱਚ ਤ੍ਰਿਪਤੀ ਹੈ। ਹਾਂ ਬਾਈ, ਹੰਸਨੀ ਛਾਨੋ ਦੁੱਧ ਔਰ ਪਾਣੀ, ਹੰਸਨੀ ਛਾਨੋ ਦੁੱਧ ਔਰ ਪਾਣੀ, ਛੋੜੋ ਨੀਰ ਪੀਓ ਪੈਸਾਰਾ, ਨਿਸ ਦਿਨ ਰਹੋ ਅਗਾਨੀ। ਆ ਪਿਆਰ ਨਾਲ ਕਹਿੰਦੇ ਆ ਵਿਸ਼ੇ ਵਿਕਾਰਾਂ ਦੇ ਰਸ ਫਿੱਕੇ ਹੈ, ਦੇਖਣ 'ਚ ਜ਼ਰੂਰ ਲੱਗਦੇ ਆ ਸਾਨੂੰ ਵੀ ਇਹਨਾਂ 'ਚ ਬੜਾ ਆਨੰਦ ਹੈ, ਅਸੀਂ ਸ਼ਾਇਦ ਇਹਨਾਂ ਨੂੰ ਭੋਗਾਂਗੇ, ਲੇਕਿਨ ਇਹ ਸਾਨੂੰ ਭੋਗ ਲੈਂਦੇ ਹੈ। ਇਨਸਾਨ ਨੂੰ ਤਮੂਰੇ ਦੀ ਤਰ੍ਹਾਂ, ਜਿਵੇਂ ਹਾਰਮੋਨੀਅਮ ਹੁੰਦਾ ਹੈ ਵਿੱਚੋਂ ਪੋਲਾ, ਇਸ ਤਰ੍ਹਾਂ ਬਣਾਉਂਦੇ ਹੈ। ਇਸ ਵਾਸਤੇ ਆਪ ਕਹਿਣ ਲੱਗੇ, ਤੁਸੀਂ ਇਹਨਾਂ ਨੂੰ ਛੱਡ ਦਿਓ, ਅੰਦਰ ਦੁੱਧ ਹੈ, ਅੰਦਰ ਅੰਮ੍ਰਿਤ ਹੈ, ਉਸ ਨੂੰ ਪੀਓ ਤਾਂ ਸਾਰਾ ਦਿਨ ਮਸਤੀ ਚੜੀ ਰਹੇਗੀ, ਉਹ ਉਤਰੇਗੀ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ, ਜਦ ਬਾਬਰ ਨੇ ਉਹਨਾਂ ਨੂੰ ਪਕੜ ਲਿਆ, ਜੇਲ੍ਹ ਵਿੱਚ ਪਾ ਦਿੱਤਾ, ਚੱਕੀ ਪੀਸਣ ਨੂੰ ਦੇ ਦਿੱਤੀ, ਉਹ ਆਪਣੇ ਖਿਆਲ ਵਿੱਚ ਮਸਤ ਸਨ, ਸਿਮਰਨ ਦੇ ਵਿੱਚ ਜੁੜ ਗਏ, ਤਾਂ ਚੱਕੀ ਆਪਣੇ ਆਪ ਹੀ ਮਸਤ ਹੋਈ ਚੱਲਦੀ ਸੀ, ਉਹ ਸਿਮਰਨ ਦੇ ਵਿੱਚ ਜੁੜੇ ਸੀ। ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸਿਆ ਸੀਗਾ ਕਿ ਆਰਮੀ ਵਿੱਚ ਮੇਰੀ ਇਹ ਹਾਲਤ ਸੀਗੀ, ਸੰਤ ਇਹੋ ਜਿਹੀ ਕਰਾਮਾਤ ਨਹੀਂ ਦਿਖਾਉਂਦੇ ਗੇ, ਤੇ ਔਰ ਇਹ ਕਰਾਮਾਤ ਤੋਂ ਵੀ ਘੱਟ ਨਹੀਂ ਕਿ ਜਿਹੜਾ ਹੱਥ ਸੀਗਾ ਉਹ ਚੱਲ ਰਿਹਾ ਸੀਗਾ, ਲੇਕਿਨ ਜਿਹੜੀ ਸੁਰਤ ਸੀ ਉਹ ਮਾਲਕ ਦੇ ਚਰਨਾਂ 'ਚ ਪਹੁੰਚੀ ਹੋਈ ਸੀਗੀ। ਸਰੀਰ ਨੂੰ ਪਤਾ ਨਹੀਂ ਸੀ ਵੀ ਚੱਕੀ ਚੱਲਦੀ ਹੈ, ਇਸ ਵਾਸਤੇ ਕਿਸੇ ਨੇ ਜਾ ਕੇ ਦੱਸਿਆ ਕਿ ਇੰਨਾ ਮਸਤ ਹੈ ਕਿ ਉਹਨੂੰ ਕੁਝ ਪਤਾ ਹੀ ਨਹੀਂ ਗਾ, ਹੱਥ ਚੱਲਦਾ ਹੈ ਲੇਕਿਨ ਅੱਖਾਂ ਬੰਦ ਹੈ, ਮਾਲਕ ਦੀ ਤਰਫ ਲੱਗਿਆ ਹੋਇਆ ਹੈ। ਜਦ ਉਹਨੇ ਆ ਕੇ ਦੇਖਿਆ
ਉਹਦੇ ਦਿਲ 'ਚ ਫਿਰ ਵੀ ਖਿਆਲ ਆਇਆ ਕਿਉਂਕਿ ਅਸੀਂ ਦੁਨੀਆਦਾਰ ਲੋਕ ਆਪਦੇ ਖਿਆਲ ਨਾਲ ਪਰਖਦੇ ਹਾਂ ਸਾਧੂਆਂ ਨੂੰ ਜਾਂ ਕੀ ਹੋਏ ਭਾਵਨਾ ਜੈਸੀ ਹਰ ਮੂਰਤ ਦੇਖੀ ਤਿੰਨ ਤੈਸੀ ਸਾਡੇ ਜੈਸੇ ਆਪਦੇ ਖਿਆਲ ਹੈ ਸ਼ੀਸ਼ਾ ਤੁਸੀਂ ਦੇਖੋ ਆਪਾਂ ਦੇਖਦੇ ਹਾਂ ਉਹਦੇ ਨਾਲ ਸਾਡੇ ਚਿਹਰੇ ਦੀਆਂ ਜਿਹੜੀਆਂ ਕਿਰਨਾਂ ਹਨ ਉਹ ਟਕਰਾਉਂਦੀਆਂ ਹਨ ਅਗਰ ਅਸੀਂ ਰੋਂਦੇ ਹਾਂ ਤਾਂ ਰੋਂਦਾ ਚਿਹਰਾ ਨਜ਼ਰ ਆਏਗਾ ਹੱਸਦੇ ਹਾਂ ਤਾਂ ਹੱਸਦਾ ਆਏਗਾ ਸਾਡਾ ਕੋਈ ਅੰਗ ਭੰਗ ਹੈ ਤੇ ਉਹ ਉਸੇ ਤਰ੍ਹਾਂ ਹੀ ਨਜ਼ਰ ਆਏਗਾ ਸ਼ੀਸ਼ੇ ਨੇ ਨਾ ਸਾਡਾ ਕੋਈ ਅੰਗ ਭੰਗ ਕੀਤਾ ਹੁੰਦਾ ਹੈ ਨਾ ਸਾਨੂੰ ਰਵਾਇਆ ਹੁੰਦਾ ਹੈ ਤਾਂ ਉਹ ਜੈਸੀ ਸਾਡੀ ਆਪਣੀ ਸ਼ਕਲ ਹੈ ਵੈਸੀ ਉਹ ਦਿਖਦੀ ਹੈ ਇਸੇ ਤਰ੍ਹਾਂ ਸੰਤ ਮਹਾਤਮਾ ਉਹ ਸ਼ੀਸ਼ੇ ਦੀ ਤਰ੍ਹਾਂ ਹੁੰਦੇ ਹੈ ਸਾਡੇ ਆਪਣੇ ਜੈਸੇ ਆਪਣੇ ਖਿਆਲ ਹੁੰਦੇ ਹੈ ਉਹਨਾਂ ਨਾਲ ਟਕਰਾ ਕੇ ਉਹ ਹੀ ਸਾਨੂੰ ਨਜ਼ਰ ਵਿੱਚ ਆਉਂਦੇ ਹੈ ਉਸੇ ਸੰਗਤ ਦੇ ਵਿੱਚ ਐਸੇ ਵੀ ਪ੍ਰੇਮੀ ਬੈਠੇ ਹੁੰਦੇ ਹੈ ਕਿ ਜਿਹੜੇ ਬਿਲਕੁਲ ਮਸਤ ਹੁੰਦੇ ਹੈ ਜਿਨ੍ਹਾਂ ਨੂੰ ਆਸੇ ਪਾਸੇ ਦਾ ਗਿਆਨ ਨਹੀਂ ਹੁੰਦਾ ਗਾ ਜਿਹੜੇ ਉੱਥੇ ਪ੍ਰਕਾਸ਼ ਵਹਿੰਦੇ ਹੈ ਨੂਰ ਦੇਖਦੇ ਹੈ ਬਾਕੀ ਉਹਨਾਂ ਨੂੰ ਕੁਛ ਹੀ ਨਹੀਂ ਦਿੰਦਾ ਗਾ ਐਸੇ ਵੀ ਬੈਠੇ ਹੁੰਦੇ ਹੈ ਮਹਾਰਾਜ ਗੰਗਾ ਨਗਰ ਸਤਸੰਗ ਦੇ ਰਹੇ ਸੀਗੇ ਕੁਛ ਆਦਮੀ ਆਏ ਉਹ ਮੈਨੂੰ ਕਹਿਣ ਲੱਗੇ ਬਈ ਉਹਨਾਂ ਨੇ ਪਲਟੂ ਦਾ ਨਾਮ ਲੈ ਦਿੱਤਾ ਉਹ ਬਾਣੀ ਤਾਂ ਕਬੀਰ ਦੀ ਹੈ ਹਾਲਾਂਕਿ ਤੁਹਾਨੂੰ ਪਤਾ ਹੈ ਕਿ ਮਹਾਰਾਜ ਕਿਰਪਾਲ ਕਿਤਨੇ ਪੜ੍ਹੇ ਲਿਖੇ ਸੀਗੇ ਬੜੇ ਅੱਛੇ ਉਹ ਵਿਦਵਾਨ ਸੀਗੇ ਲੇਕਿਨ ਜਿਹੜਾ ਕੁਛ ਉਹਨਾਂ ਨੇ ਘੰਟਾ ਬੋਲਿਆ ਉਹ ਕੋਈ ਯਾਦ ਨਹੀਂ ਜੇ ਕਿਤੇ ਪਲਟੂ ਜਾਂ ਕਬੀਰ ਦੀ ਬਾਣੀ ਕਿਸੇ ਨਾਂ ਲਿਆ ਗਿਆ ਤਾਂ ਉਹ ਅਸੀਂ ਫੜ ਲਿਆ ਦੱਸੋ ਫਿਰ ਉਹ ਕੀ ਖੱਟਣਗੇ ਮੈਂ ਉਸਨੂੰ ਇੱਕੋ ਹੀ ਗੱਲ ਗੁਰੂ ਨਾਨਕ ਦੀ ਕਹੀ ਮੈਂ ਕਿਹਾ ਗੁਰੂ ਨਾਨਕ ਨੇ ਇਹ ਕਿਹਾ ਸੀਗਾ ਜਿਨ ਅੰਦਰ ਪ੍ਰੀਤ ਪ੍ਰੇਮ ਦੀ ਜਿਉਂ ਬੋਲਣ ਤਿਵੇਂ ਸੁਹਨ ਬਈ ਸਾਨੂੰ ਤਾਂ ਭਰਾਵਾ ਇਹਨਾਂ ਗੱਲਾਂ ਦਾ ਪਤਾ ਨਹੀਂ ਗਾ ਸਾਨੂੰ ਤਾਂ ਇਹ ਸੀ ਵੀ ਜਿਵੇਂ ਬੋਲ ਗਏ ਉਹ ਤੇ ਉਵੇਂ ਸੋਹਣੇ ਲੱਗ ਗਏ ਗੁਰੂ ਨਾਨਕ ਨੇ ਕਿਹਾ ਜਿਹਦੇ ਅੰਦਰ ਪ੍ਰੇਮ ਹੈ ਪ੍ਰੇਮ ਦੁਨੀਆਂ ਦਾ ਨਹੀਂ ਗਾ ਧਨ ਦੌਲਤ ਦਾ ਪਿਆਰ ਨਹੀਂ ਹੁੰਦਾ ਗਾ ਉਹਨਾਂ ਦੇ ਅੰਦਰ ਪਰਮਾਤਮਾ ਦਾ ਪਿਆਰ ਹੈ ਪਰਮਾਤਮਾ ਪ੍ਰੇਮ ਰੂਪ ਹੈ ਮਤਲਬ ਦਿਲ ਦੇ ਵਿੱਚ ਇੱਥੇ ਅਸੀਂ ਪ੍ਰੇਮ ਲਫ਼ਜ਼ ਤੋਂ ਵੀ ਧੋਖਾ ਖਾਂਦੇ ਹਾਂ ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਹੈ ਉਹ ਜਦੋਂ ਬੋਲਦੇ ਹੈ ਪ੍ਰੇਮੀ ਵਾਸਤੇ ਉਸੇ ਤਰ੍ਹਾਂ ਹੀ ਅੱਛੇ ਲੱਗਦੇ ਹੈ ਤੋ ਆ ਪਿਆਰ ਨਾਲ ਕਹਿੰਦੇ ਹੈ ਕਿ ਜਦੋਂ ਬਾਬਰ ਗਿਆ ਉਹ ਭੰਗ ਪੀਂਦਾ ਹੁੰਦਾ ਸੀਗਾ ਉਹਨੇ ਆਖਿਆ ਵੀ ਜਿਹੜਾ ਇੰਨਾ ਮਸਤ ਆ ਤੇ ਭੰਗ ਚ ਮਸਤ ਹੈ ਕਿਉਂਕਿ ਲਿਵ ਭੰਗ ਨਾਲ ਹੀ ਲੱਗਦੀ ਹੈ ਮੈਂ ਉਦਾਸੀਆਂ ਚ ਰਿਹਾ ਹੈ ਤੋ ਮੈਂ ਉਦਾਸੀਆਂ ਦਾ ਦੇਖਦਾ ਹੁੰਦਾ ਜੇ ਕਿਸੇ ਨੂੰ ਪੁੱਛਣਾ ਤੂੰ ਬਾਬਾ ਸ਼ਰਾਬ ਪੀਣਾ ਹੈ ਤੂੰ ਭੰਗ ਕਿਉਂ ਖਾਂਦਾ ਹੈ ਉਹ ਕਹਿੰਦੀ ਇਹਦੇ ਨਾਲ ਲਿਵ ਲੱਗਦੀ ਹੈ ਉਦੋਂ ਇਸ ਤਰ੍ਹਾਂ ਦਾ ਨਹੀਂ ਪਤਾ ਹੁੰਦਾ ਸੀਗਾ ਅਸੀਂ ਸੋਚਦੇ ਵੀ ਸ਼ਾਇਦ ਤੇ ਜਦੋਂ ਬਾਬਾ ਬਿਸ਼ਨ ਦਾਸ ਕੋਲ ਗਏ ਉਹ ਕਹਿਣ ਲੱਗੇ ਬੇਟਾ ਲਿਵ ਕਦੇ ਭੰਗਾਂ ਨਾਲ ਲੱਗੀ ਹੈ ਕਦੇ ਤੰਬਾਕੂ ਨਾਲ ਲੱਗੀ ਹੈ ਲਿਵ ਲੱਗਦੀ ਹੈ ਨਾਮ ਨਾਲ ਅੰਦਰ ਜਾ ਕੇ ਲੱਗਦੀ ਹੈ ਰੱਬ ਨਾਲ ਉਹ ਕੀ ਹੈ ਕਿ ਆਪ ਐਬ ਕਰਨਾ ਆਪਦੇ ਐਬ ਨੂੰ ਲੁਕਾਉਣ ਵਾਸਤੇ ਲੋਕਾਂ ਨੇ ਐਸੀਆਂ ਕਹਾਣੀਆਂ ਘੜੀਆਂ ਹੁੰਦੀਆਂ ਹਨ ਤੋ ਕਹਿੰਦੇ ਉਸਨੇ ਉਹਨਾਂ ਨੂੰ ਗੁਰੂ ਨਾਨਕ ਨੂੰ ਭੰਗ ਪੇਸ਼ ਕੀਤੀ ਕਿ ਲਓ ਫਕੀਰ ਤੁਸੀਂ ਇਸ ਨੂੰ ਪੀ ਕੇ ਵੀ ਦੇਖੋ ਤੇ ਕਿਸ ਤਰ੍ਹਾਂ ਲਿਵ ਲੱਗੇਗੀ ਤੋ ਗੁਰੂ ਨਾਨਕ ਨੇ ਕਿਹਾ ਪੋਸਤ ਫੀਮ ਅਭੰਗ ਉਤਰ ਜਾਏ ਪ੍ਰਪਾਤ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਜਿੰਨੇ ਬਾਹਰਲੇ ਨਸ਼ੇ ਹੈ ਘੜੀ ਦੋ ਘੜੀਆਂ ਨਸ਼ੇ ਹੁੰਦੇ ਹੈ ਫਿਰ ਟੁੱਟ ਜਾਂਦੇ ਹੈ ਜਾਂ ਟੁੱਟ ਜਾਂਦਾ ਹੈ ਸਾਡੇ ਬੁੜਾ ਕਹਿੰਦਾ ਹੁੰਦਾ ਹੈ ਨਾਨਾ ਕਹਿੰਦਾ ਵੀ ਅਮਲੀ ਦਿਨ ਵੀ ਦੀ ਕਈ ਵਾਰੀ ਮਰਦਾ ਹੈ ਕਿਉਂਕਿ ਆਪ ਖਾਂਦਾ ਹੁੰਦਾ ਸੀਗਾ ਤੋ ਖਾਣ ਵਾਲੇ ਨੂੰ ਪਤਾ ਇਹ ਕਹਿੰਦਾ ਹੁੰਦਾ ਅਮਲੀ ਕਈ ਵਾਰੀ ਮਰਦਾ ਹੈ ਤੋ ਹੁਣ ਤੁਸੀਂ ਦੇਖ ਲਓ ਵੀ ਜਿਹੜੇ ਸ਼ਰਾਬ ਪੀਣ ਵਾਲੇ ਹੈ ਜੀ ਉਹਨਾਂ ਦਾ ਨਸ਼ਾ ਨਾ ਟੁੱਟੇ ਫੀਮ ਖਾਣਾ ਦਾ ਨਾ ਟੁੱਟੇ ਉਹ ਠੇਕੇ ਕਿ ਨਹੀਂ ਕਿਉਂ ਜਾਣ ਪਈ ਸੋਚ ਕੇ ਦੇਖ ਲਓ ਕਹਾਣੀਆਂ ਉਹਨਾਂ ਦੀਆਂ ਵੀ ਘੜੀਆਂ ਹੁੰਦੀਆਂ ਹੈ ਨਸ਼ੇ ਦੀਆਂ ਕਿਉਂਕਿ ਆਮ ਟ੍ਰੇਨ 'ਚ ਸਫ਼ਰ ਕਰੀਏ ਬੱਸ 'ਚ ਕਰੀਏ ਸਾਨੂੰ ਪਤਾ ਉੱਥੇ ਕਈ ਆਪੋ ਆਪਣੀਆਂ ਦਵਾਈਆਂ ਦੀ ਮਸ਼ਹੂਰੀ ਕਰਦੇ ਹੁੰਦੇ ਆ ਸਮਾਨ ਵੇਚਣ ਵਾਲੇ ਆ ਜਾਂਦੇ ਹੈ ਫੌਰਨ ਆਪਣਾ ਹੋਕਾ ਲਵਾ ਆਉਂਦੇ ਹੈ
ਵੀ ਮੈਂ ਫਲਾਨੀ ਕੰਪਨੀ ਦਾ ਇਹ ਕਰਦਾ ਇਹ ਕਰਦਾ ਹੈ। ਤੋ ਅੱਜ ਕੱਲ੍ਹ ਸ਼ਰਾਬ ਵਾਲੇ ਵੀ ਆ ਜਾਂਦੇ ਹੈ ਬਈ ਇਹ ਸ਼ਰਾਬ ਜਿਹੜਾ ਨਹੀਂ ਛੱਡਦਾ ਉਹਨੂੰ ਬਿਨਾਂ ਦੱਸਿਆ ਇਹ ਪਾ ਦਿਓ ਸਾਡੀ ਕੰਪਨੀ ਦਾ, ਮੈਂ ਇੱਥੇ ਤਾਂ ਮਸ਼ਹੂਰੀ ਵਾਸਤੇ ਵੇਚਦਾ। ਉਹਨੇ ਕੋਲੇ ਪਾਣੀ ਵੀ ਰੱਖਿਆ, ਸ਼ਰਾਬ ਵੀ ਰੱਖੀ ਹੁੰਦੀ ਹੈ, ਉਹ ਕੋਈ ਐਸੀ ਉਹਦੇ ਵਿੱਚ ਜ਼ਹਿਰੀਲੀ ਦਵਾਈ ਪਾਈ ਹੁੰਦੀ ਹੈ, ਉਹ ਕੋਈ ਨਾ ਕੋਈ ਕੀੜਾ ਫੜ ਕੇ ਉਹਦੇ ਵਿੱਚ ਪਾ ਦਿੰਦਾ ਹੈ। ਕਹਿੰਦੇ ਦੇਖੋ ਵੀ ਤੁਹਾਡੇ ਅੰਦਰ ਇਸ ਤਰ੍ਹਾਂ ਦੀ ਸ਼ਰਾਬ ਜਾਂਦੀ ਹੈ, ਕੀੜੇ ਮਰ ਜਾਂਦੇ ਆ, ਵੇਖੋ ਮੈਂ ਹੁਣ ਕੀੜਾ ਪਾਇਆ ਸੀਗਾ। ਹੁਣ ਕੋਲੇ ਮੀਆਂ ਬੀਬੀ ਵੀ ਬੈਠੇ ਸੀਗੇ, ਕਿਉਂਕਿ ਉਹਨਾਂ ਦੀਆਂ ਵੀ ਕਹਾਣੀਆਂ ਘੜੀਆਂ ਹੁੰਦੀਆਂ ਹਨ। ਉਹ ਘਰ ਵਾਲੀ ਕਿਤੇ ਡਾਕਟਰ ਦੇ ਇਲਾਜ ਕਰਾਉਣ ਗਈ ਸੀਗੀ, ਉਹ ਡਾਕਟਰ ਨੇ ਕਿਹਾ ਪੇਟ 'ਚ ਕੀੜੇ ਹੈ। ਉਹਨੂੰ ਕਹਿੰਦਾ ਦੇਖ ਤੂੰ ਮੇਰੇ ਨਾਲ ਰੋਜ਼ ਲੜਦੀ ਹੈ ਸ਼ਰਾਬ ਪਿੱਛੇ, ਆ ਵੇਖ ਸ਼ਰਾਬ 'ਚ ਕਿੰਨੇ ਗੁਣ ਹੈ, ਆ ਕੀੜੇ ਮਰ ਗਏ ਕਿ ਨਹੀਂ, ਜੇ ਤੂੰ ਰੋਜ਼ ਪੈਗ ਲਾਵੇਂ ਤਾਂ ਤੇਰੇ ਵੀ ਕੀੜੇ ਮਰ ਜਾਣ। ਹੁਣ ਤੁਸੀਂ ਸੋਚ ਕੇ ਦੇਖ ਲਓ, ਉਹ ਆਪਦਾ ਮਹਿਕਮਾ ਜਿਹੜਾ ਵਧਾਉਂਦੇ ਹੈ। ਤੋ ਇਸ ਵਾਸਤੇ ਸੰਤ ਕਹਿੰਦੇ ਆ ਉਹ ਜਿਹੜੇ ਵਧਾਉਣ ਵਾਲੇ ਹੈ ਉਹ ਸਾਡੀ ਜ਼ਿੰਦਗੀ ਨੂੰ ਸ਼ਰਾਬ ਆ ਖੋਖਲਾ ਕਰ ਦਿੰਦੀ ਹੈ। ਕਈ ਸਾਲ ਹੋ ਗਏ ਮੈਂ ਇੰਗਲੈਂਡ ਦੇ ਵਿੱਚ ਗਿਆ, ਉੱਥੇ ਕੰਧਾਂ ਦੇ ਉੱਤੇ ਬੜੇ ਬੜੇ ਇਸ਼ਤਿਹਾਰ ਰੱਖੇ ਹੋਏ ਲੱਗੇ ਹੋਏ ਸੀਗੇ ਕਿਸੇ ਸ਼ਰਾਬੀ ਦੇ ਕੱਢੇ ਹੋਏ, ਤਾਂ ਉਹਦਾ ਨਾਂ ਤਾਂ ਮੇਰੇ ਹੁਣ ਯਾਦ ਨਹੀਂ। ਉਹਦੇ ਵਿੱਚ ਲਿਖਿਆ ਸੀ ਵੀ ਆਖਰ ਹਾਰ ਮੰਨ ਗਿਆ, ਕਿਉਂਕਿ ਉਹਦੇ ਫਿਫੜੇ ਗਲ ਗਏ ਸੀਗੇ। ਉਹਨੇ ਸੋਚਿਆ ਵੀ ਚਲੋ ਮੇਰਾ ਤਾਂ ਜੋ ਕੁਛ ਹੋਇਆ ਸੋ ਹੋਇਆ, ਕਮ ਸੇ ਕਮ ਲੋਕ ਤਾਂ ਸਿੱਖਿਆ ਲੈਣ। ਸੋ ਪਿਆਰਿਓ, ਨਸ਼ੇ ਸਾਨੂੰ ਖਾ ਜਾਂਦੇ ਹੈ, ਨਸ਼ਿਆਂ ਨਾਲ ਸੋਚਣ ਸ਼ਕਤੀ 'ਤੇ ਅਸਰ ਪੈ ਜਾਂਦਾ ਹੈ। ਤੋ ਸਵਾਮੀ ਜੀ ਮਹਾਰਾਜ ਕਹਿੰਦੇ ਆ ਤੁਹਾਡੇ ਅੰਦਰ ਜੋ ਹੈ ਉਹ ਨਾਮ ਦਾ ਅੰਮ੍ਰਿਤ ਹੈ, ਉਹਦੇ ਵਿੱਚ ਨਸ਼ਾ ਹੈ, ਉਹਦੇ ਵਿੱਚ ਇੱਕ ਵਾਰੀ ਗੜੁੰਦ ਹੋਏ ਫਿਰ ਤੁਹਾਡਾ ਉਤਰੇਗਾ ਨਹੀਂ। ਦੁਨੀਆਂ ਦੇ ਵਿਸ਼ੇ ਵਿਕਾਰ ਜਿਹੜੇ ਹੈ ਉਹ ਪਾਣੀ ਹੈ, ਦੁਨੀਆਂ ਦੇ ਨਸ਼ੇ ਪਾਣੀ ਹੈ, ਹੁਣ ਪੀਓ ਤੇ ਬਿੰਦਕ ਨੂੰ ਉਤਰ ਜਾਏਗਾ ਜੀ। ਛੋੜੋ ਨੀਰ ਪੀਓ ਪੈਸਾਰਾ, ਨਿਸ ਦਿਨ ਰਹੋ ਅਘਾਨੀ, ਜੋਗਤ ਜਤਨ ਸੇ ਕਟ ਮੇ ਬੈਠੋ, ਸੂਰਤ ਸ਼ਬਦ ਸਮਾਨੀ। ਸਵਾਮੀ ਜੀ ਮਹਾਰਾਜ ਕਹਿੰਦੇ ਆ ਕੀ ਕਰੋ, ਪੂਰੇ ਮਹਾਤਮਾ ਕੋਲੇ ਜਾਓ, ਉਹ ਜੋ ਜੁਗਤੀ ਦੱਸਦਾ ਹੈ ਉਹਦੀ ਜੁਗਤੀ ਸੁਣੀ ਸੁਣਾਈ ਜਾਂ ਕਿਤਾਬਾਂ 'ਚੋਂ ਪੜ੍ਹੀ ਨਹੀਂ ਹੁੰਦੀਗੀ, ਉਹਨੇ ਖੁਦ ਜ਼ਿੰਦਗੀ 'ਚ ਕੀਤਾ ਹੁੰਦਾ। ਇਸੇ ਵਾਸਤੇ ਮੈਂ ਕਹਿੰਦਾ ਹੁੰਦਾ ਕਿਸੇ ਮਹਾਤਮਾ ਦੇ ਚਰਨਾਂ ਦੇ ਵਿੱਚ ਜਾਣ ਤੋਂ ਪਹਿਲਾਂ ਉਹਦੀ ਜ਼ਿੰਦਗੀ ਜ਼ਰੂਰ ਪੜ੍ਹੋ। ਇਹ ਕੋਈ ਐਬ ਵਾਲੀ ਗੱਲ ਨਹੀਂ ਹੁੰਦੀਗੀ, ਜਿਹੜੇ ਜਿਨ੍ਹਾਂ ਨੇ ਉਹਦੇ ਨਾਲ ਜ਼ਿੰਦਗੀ ਬਿਤਾਈ ਹੈ ਤੁਸੀਂ ਉਹਦੇ ਨਾਲ ਵੀ ਕਿਤੇ ਬੈਠ ਕੇ ਗੱਲ ਕਰੋ, ਕਿਉਂ ਬਈ ਇਹਨਾਂ ਦਾ ਕੈਸਾ ਜੀਵਨ ਸੀਗਾ। ਤੋ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਇਹਨਾਂ ਦਾ ਬਚਪਨੇ ਤੋਂ ਖਿਆਲ ਇਸ ਪਾਸੇ ਹੁੰਦਾ, ਚੁਕਾਓ ਹੁੰਦਾ ਹੈ। ਤੋ ਕਮ ਸੇ ਕਮ 40 ਸਾਲ ਤੋਂ ਮੇਰੇ ਸਾਥ ਸਾਡੇ ਲਾਲਾ ਜੀ ਹੈ, ਹੋਰ ਬਹੁਤ ਦਰਸ਼ਨ ਸਿਓਰੀ ਉਦੋਂ ਦੇ ਹੀ ਹੈ। ਇਹਨਾਂ ਲੋਕਾਂ ਨੂੰ ਸਾਰੀਆਂ ਸਹੂਲਤਾਂ ਸਨ, ਇਹਨਾਂ ਦੇ ਬੱਚੇ ਸਨ, ਪਤਨੀਆਂ ਸਨ, ਸਭ ਕੁਛ ਇਹਨਾਂ ਨੂੰ ਸਹੂਲਤਾਂ ਸਨ। ਕੀ ਸੀ, ਜੇ ਮੇਰੇ ਨਾਲ ਹੀ ਇਹ ਬੈਠਦੇ ਬਈ ਤੇ ਕੀ ਨਹੀਂ ਖੱਟ ਸਕਦੇ ਸੀਗੇ। ਮੈਂ ਇਹਨਾਂ ਨੂੰ ਕਹਿਣਾ ਆਓ ਬੈਠੋ, ਪਰ ਨਹੀਂ, ਕਿਉਂਕਿ ਬੜਾ ਮੁਸ਼ਕਿਲ ਹੁੰਦਾ ਆਪ ਕਮਾਉਣਾ ਖਾਣਾ। ਤੋ ਦਰਸ਼ਨ ਦੀ ਇਹ ਹਾਲਤ ਸੀ ਵੀ ਲੋਕਾਂ ਨੇ ਦੁੱਧ ਪਿਆਉਣਾ, ਅਰਦਾਸ ਇਹਨੇ ਕਰਨੀ। ਦੁੱਧ ਕਿਸੇ ਦਾ ਅਰਦਾਸ ਕਰਨੀ ਕਿ ਤੇਰੀਆਂ ਲਾਡਲੀਆਂ ਫੌਜਾਂ ਹੁਣ ਸਮੁੰਦਰ ਛੱਕ ਰਹੀਆਂ। ਸੋਚ ਕੇ ਦੇਖੋ, ਇੱਕ ਆਦਮੀ ਮੱਝ ਨੂੰ ਪੱਠੇ ਪਾਉਂਦਾ ਹੈ, ਸਾਰਾ ਦਿਨ ਗਊਆਂ ਦਾ ਗੋਹਾ ਪਿੱਛੇ ਨੂੰ ਹਟਾਉਂਦਾ ਹੈ, ਉਹ ਤਾਂ ਮਹਾਰਾਜ ਦਾ ਲਾਡਲਾ ਨਾ ਹੋਇਆ। ਤੇ ਇੱਕ ਆਦਮੀ ਨੇ ਨਾ ਉਹਨਾਂ ਦਾ ਗੋਹਾ ਹਟਾਇਆ, ਨਾ ਪੱਠੇ ਪਾਏ ਉਹਨੂੰ, ਨਾ ਧੁੱਪੇ ਛਾਵੇਂ ਕੀਤੀਆਂ, ਉਹ ਮਹਾਰਾਜ ਦਾ ਲਾਡਲਾ ਹੋ ਗਿਆ। ਤਾਂ ਮੈਨੂੰ ਪੁੱਛਣ ਲੱਗਿਆ ਵੀ ਇਹਦਾ ਕੀ ਹੈ, ਮੈਂ ਪੁੰਨ ਕਰਦਾ ਜਾਂ ਪਾਪ ਕਰਦਾ, ਕਿਉਂਕਿ ਪ੍ਰੇਮੀ ਸੱਚ ਵੀ ਬੋਲ ਲੈਂਦੇ ਆ ਨਾ। ਮੈਂ ਆਖਿਆ ਮੈਂ ਹੁਣ ਕੀ ਦੱਸਾਂ ਤੈਨੂੰ,
ਇਹ ਹੁਣ ਤੂੰ ਆਪ ਹੀ ਫੈਸਲਾ ਕਰ। ਤੂੰ ਸਮਝ ਆਈ ਤਾਂ ਉਸ ਤੋਂ ਬਾਅਦ ਛੱਡ ਗਿਆ। ਫਿਰ ਆਦਤ ਸੀਗੀ ਕੜਾਹ ਕਰਨਾ, ਥੋੜਾ ਥੋੜਾ ਦੇ ਕੇ ਦੂਜਿਆਂ ਨੂੰ ਤੇ ਬਾਕੀ ਦਾ ਕੜਾਹੀ ਚੱਕਣੀ ਘਰੇ ਲੈ ਜਾਣਾ। ਜਦ ਮੈਂ 77 ਆਰਵੀਂ ਦੇ ਵਿੱਚ ਗਿਆ ਤਾਂ ਉੱਥੇ ਇਹਨਾਂ ਦਾ ਇੱਕ ਪ੍ਰੇਮੀ ਸੀਗਾ, ਉਹ ਆਇਆ, ਉਹਨੇ ਸੁਬਹਾ ਤਾਂ ਰੱਜ ਕੇ ਖਾ ਲਿਆ ਤੇ ਉਹਨੇ ਕਿਹਾ ਵੀ ਸ਼ਾਮ ਨੂੰ ਵੀ ਖਾਣ ਲੱਗੇ ਜਾ ਕੇ ਜਾਵਾਂਗੇ, ਖਾ ਕੇ ਜਾਵਾਂਗੇ। ਉਹ ਬੈਠਾ, ਸ਼ਾਮ ਨੂੰ ਗਏ। ਹੁਣ ਇਹ ਕਰਨ ਵਾਲਾ ਕੜਾ ਹੁੰਦਾ ਸੀ, ਪਾਠੀ ਸਾਡੇ ਖਾਣ ਵਾਲਾ ਹੁੰਦਾ ਸੀਗਾ। ਉਹ ਪਾਠੀ ਨੂੰ ਕਹਿਣ ਲੱਗਿਆ, ਵੱਡਾ ਸਾਰਾ ਹੱਥ ਸੀ ਇਹ ਕਿ ਗੁਰਦੇਵ ਸਿਆ ਇੰਨਾ ਸਾਰਾ ਲੈ ਆਈ, ਹੁਣ ਉਹਨੂੰ ਉੱਚਾ ਸੁਣੇ, ਨਹੀਂ ਤਾਂ ਗੁਰਦੇਵ ਸਿੰਘ ਹੌਲੀ ਕਿਤੇ ਕਹਿ ਦੇਵੇ ਵੀ ਨਹੀਂ ਨੀ ਗਾ। ਉਹਨੂੰ ਉੱਚਾ ਸੁਣੇ ਕਿ ਨਹੀਂ ਇੰਨਾ ਸਾਰਾ ਲਿਆਈ, ਉਹ ਆਦਾ ਕਿ ਇੱਥੇ ਰੱਖਣ ਨਹੀਂ ਦਿੰਦੇ, ਕਿਉਂਕਿ ਮੈਂ ਇਹਨਾਂ ਨੂੰ ਕਿਹਾ ਭਰਾਵੋ ਜਿਹੜਾ ਹੈ ਇੱਥੇ ਇੱਥੇ ਵਰਤਾ ਦਿਓ ਮੇਰੇ ਵਹਿੰਦੇ ਵਹਿੰਦੇ। ਇਹਨਾਂ ਨੂੰ ਹੌਲੀ ਹੌਲੀ ਦੱਸ ਦੱਸ ਕੇ ਇਸ ਪਾਸੇ ਲਿਆਂਦਾ ਵੀ ਨਾ ਉਹ ਪਿਆਰੇ। ਫਿਰ ਇਹਨਾਂ ਨੂੰ ਕਹਾਣੀ ਸੁਣਾਈ ਮਹਾਰਾਜ ਸਾਵਣ ਦੀ। ਮੈਂ ਕਿਹਾ ਉਹਨਾਂ ਦੇ ਇੱਕ ਬੱਗਾ ਬਲਦ ਹੁੰਦਾ ਸੀ, ਕਿਉਂਕਿ ਅੱਜ ਕੱਲ੍ਹ ਤਾਂ ਟਰੈਕਟਰ ਆ ਗਏ ਆ, ਉਹ ਗਾਹ ਦੇ ਵਿੱਚ ਬੈਠ ਜਾ ਕਰੇ, ਆਪ ਤਾਂ ਕੰਮ ਕਰਨਾ ਕਿਸੇ ਦੂਜਿਆਂ ਨੂੰ ਵੀ ਨਾ ਕਰਨ ਦਿਆ ਕਰੇ। ਇੱਕ ਦਿਨ ਦਿਨੇ ਬੈਠ ਗਿਆ, ਇਸ ਤਰ੍ਹਾਂ ਦਾ ਬੈਠਾ ਉਹ ਬਸ ਚਾਰੇ ਲੱਤਾਂ ਕੱਢ ਕੇ ਬਹਿ ਗਿਆ। ਪ੍ਰੇਮੀਆਂ ਨੇ ਆ ਕੇ ਕਿਹਾ ਜੀ ਜਿਹੜਾ ਫਲਾਨਾ ਬੱਗਾ ਬਲਦਾ ਹੈ ਉਹ ਕੇ ਜੀ ਚਲੋ ਗਾਹ ਤੋਂ ਪਾਸੇ ਹੋ ਜੇ। ਮਹਾਰਾਜ ਆਏ, ਉਹਨੂੰ ਕਹਿਣ ਲੱਗੇ ਦੇਖ ਪਿਆਰਿਆ ਹੁਣ ਤਾਂ ਕਰਨਾ ਹੀ ਪਏਗਾ, ਇਹ ਤੈਨੂੰ ਉਹੋ ਹੀ ਆਰਾ ਮਾਰਦੇ ਆ ਕੁੱਟਦੇ ਆ ਜਿਹਨਾਂ ਨੂੰ ਕੜਾ ਚੋਰੀਓ ਰੱਖ ਰੱਖ ਕੇ ਖਵਾਉਂਦਾ ਰਿਹਾ। ਇਹੋ ਜਿਹੀਆਂ ਕਹਾਣੀਆਂ ਇਹਨਾਂ ਪ੍ਰੇਮੀਆਂ ਨੂੰ ਦੱਸ ਦੱਸ ਕੇ ਹੌਲੀ ਹੌਲੀ ਇਹਨਾਂ ਨੂੰ ਹਟਾਇਆ। ਮੈਂ ਕਿਹਾ ਵੀ ਨਾ ਤੁਸੀਂ ਇਉਂ ਨਾ ਕਰਿਆ ਕਰੋ, ਠੀਕ ਹੈ, ਜਿਹੋ ਜਿਹੀ ਸੰਗਤ ਖਾਵੇ ਸੰਗਤ ਦੇ ਨਾਲ ਦਾ ਖਾਓ। ਤੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜੋ ਸਵਾਮੀ ਜੀ ਮਹਾਰਾਜ ਕਹਿੰਦੇ ਹੈ ਜੁਗਤ ਜਤਨ ਸੇ ਗਟ, ਜਿਹੜੀ ਸੰਤ ਜੁਗਤੀ ਦੱਸਦੇ ਹੈ, ਸੰਤ ਸਭ ਤੋਂ ਵੱਡੀ ਜੁਗਤੀ ਤੇ ਇਹ ਦੱਸਦੇ ਹੈ ਕਿ ਦੇਖੋ ਪਿਆਰਿਓ ਕਿਸੇ ਦਾ ਖਾਣ ਲੱਗੇ ਕਰੋੜ ਵਾਰੀ ਸੋਚੋ, ਖਰਚੇ ਘਟਾ ਲਓ, ਆਪਦੀ ਤੁਹਾਡਾ ਕਿਸੇ ਤਰੀਕੇ ਨਾਲ ਅੱਛੇ ਨਾਲ ਅੰਨ ਪਾਣੀ ਕਮਾਇਆ ਹੋਵੇ ਉਸ ਦੇ ਵਿੱਚੋਂ ਵੀ ਤੁਸੀਂ ਲੰਗਰ ਚ ਪਾਓ ਤਾਂ ਕਿ ਹੋਰ ਪ੍ਰੇਮੀ ਉਹਦੇ ਵਿੱਚੋਂ ਕੋਈ ਫਾਇਦਾ ਉਠਾ ਲਏ। ਲੰਗਰ ਦੇ ਪਾਉਣ ਦਾ ਇੰਨਾ ਹੀ ਹੁੰਦਾ ਕਿ ਸਾਡੀ ਕਮਾਈ ਸਫਲ ਹੋ ਜਾਵੇ, ਹੋਰ ਕੋਈ ਸਾਡੇ ਆਸਰੇ ਲੰਗਰ ਨਹੀਂ ਚੱਲਦਾ ਹੁੰਦਾ, ਸਾਡੀ ਭੁੱਲ ਹੁੰਦੀ ਹੈ ਇਹ ਲੰਗਰ। ਤਾਂ ਮੇਰੇ ਗੁਰੂ ਨੇ ਮੈਨੂੰ ਇਹ ਕਿਹਾ ਸੀਗਾ, ਅੰਗਰੇਜ਼ਾਂ ਨੇ ਪੁੱਛਿਆ ਕਿ ਜੇ ਸਾਨੂੰ ਕੋਈ ਲੰਗਰ ਦਾ ਦੱਸ, ਮੈਂ ਕਿ ਜਿੱਦੇ ਅਜਾਇਬ ਦਾ ਹੋਇਆ ਉਦੋਂ ਤੁਸੀਂ ਸੇਵਾ ਪਾ ਲਿਓ, ਅਸੀਂ ਤਾਂ ਸਾਵਣ ਦਾ ਹੈ ਕਿਰਪਾਲ ਦਾ ਹੈ। ਮਹਾਰਾਜ ਨੇ ਕਿਹਾ ਦੇਖ ਪੁੱਤ ਭਾਂਡੇ ਸ਼ਾਮ ਨੂੰ ਬੂਧੇ ਮਾਰਦੀ ਤੇ ਤੜਕੇ ਜਿਹਦੀ ਸੰਗਤ ਉਹ ਆਪ ਹੀ ਪਾਜੂਗਾ, ਉਹ ਜਿੱਥੇ ਇਹ ਬਰਕਤਾਂ ਹੋਣ ਉੱਥੇ ਤੁਸੀਂ, ਨਾ ਮੈਂ ਚਲਾਉਣ ਜੋਗ ਰਹਿਣਾ ਤੁਸੀਂ। ਮੈਂ ਹੁਣ ਪੱਛਮ ਦੇ ਵਿੱਚ ਗਿਆ, ਗੁਰਮੇਲ ਬੈਠਾ ਹੀ ਹੈ, ਹੱਦ ਪੁੱਜਿਆ ਇਕੱਠ, ਹਰ ਰੋਜ਼ ਨਵੇਂ ਤੋਂ ਨਵਾਂ ਖਾਣਾ ਡੱਬਿਆਂ 'ਚ ਪੈਕ ਕੀਤਾ ਹੋਇਆ ਹਰ ਰੋਜ਼, ਵੀ ਸਾਡੇ ਗੁਰੂ ਨੇ ਆਉਣਾ ਹੈ, ਸੰਗਤ ਉਹਦੀ ਪਿਆਰੀ ਹੈ, ਉਹ ਕਿੰਨੇ ਖੁਸ਼ ਹੋਣਗੇ ਜਦੋਂ ਉਹਦੀ ਸੰਗਤ ਖਾਏਗੀ। ਤੁਸੀਂ ਦੇਖ ਲਓ ਕਿ ਹਰ ਰੋਜ਼ ਨਵੇਂ ਤੋਂ ਨਵਾਂ ਖਾਣਾ, ਮੈਂ 6 ਦਿਨ ਰਿਹਾ 7 ਦਿਨ, ਤੋ ਨਵੇਂ ਤੋਂ ਨਵਾਂ ਖਾਣਾ, ਫਿਰ ਨਵੇਂ ਤੋਂ ਨਵੇਂ ਡੱਬਿਆਂ 'ਚ, ਕੀ ਉਹਨਾਂ ਨੂੰ ਉਹ ਪਰਮਾਤਮਾ ਕਿਰਪਾਲ ਖੁਸ਼ੀ ਨਹੀਂ ਦੇਵੇਗਾ, ਕਿ ਉਹਨਾਂ ਦੀ ਕਮਾਈ ਉਹ ਪਵਿੱਤਰ ਨਹੀਂ ਕਰੇਗਾ, ਕਿ ਉਹਨਾਂ ਲੋਕਾਂ ਦਾ ਭਜਨ ਨਹੀਂ ਬਣੇਗਾ, ਕਿਉਂ ਬਈ? ਠੰਡੇ ਦਿਲ ਨਾਲ ਸੋਚੋ ਤੁਸੀਂ, ਜਿਹੜੇ ਆਪਦੇ ਘਰਾਂ ਦੇ ਕਾਰੋਬਾਰ ਛੱਡ ਕੇ ਲੰਗਰ ਦੀ ਸੇਵਾ ਕਰਦੇ ਸੀਗੇ, ਹਾਲਾਂਕਿ ਪੱਛਮ ਦੇ ਅੰਦਰ ਜਿੱਥੇ ਵਿਹਲ ਹੀ ਨੀਗੀ, ਟਾਈਮ ਹੀ ਨਹੀਂ ਕਿਸੇ ਕੋਲ, ਉੱਥੇ ਵੀ ਉਹਨਾਂ ਲੋਕਾਂ ਨੇ 15 ਦਿਨ ਪਹਿਲਾਂ ਜਾ ਕੇ ਸਤ ਸੰਗਤ ਦੀ ਸੇਵਾ ਵਾਸਤੇ ਕਮਰ ਕਸੀ। ਤੋ ਹਰ ਰੋਜ਼ ਉਹਨਾਂ ਦੀ ਸੇਵਾ ਕਰਨੀ ਦੇਖ ਕੇ ਦਿਲ ਖੁਸ਼ ਹੁੰਦਾ ਸੀਗਾ। ਤੋ ਪਿਆਰਿਓ
ਅਸੀਂ ਖੁਸ਼ੀ ਲੈਣੀ ਹੁੰਦੀ ਹੈ। ਇਸ ਵਾਸਤੇ ਆਪ ਕਹਿੰਦੇ ਜੁਗਤ ਯਤਨ ਸੇ ਘਟਸੇ ਬੈਠ, ਸਭ ਤੋਂ ਪਹਿਲਾਂ ਸੰਤਾਂ ਕੋਲ ਜਾਓ। ਉਹ ਸਾਡਾ ਪਹਿਲਾਂ ਕੀ ਕਰਨਗੇ, ਉਹ ਕਹਿਣਗੇ ਦੇਖੋ ਬਈ ਸਿਮਰਨ ਕਰੋ, ਸਿਮਰਨ ਨਾਲ ਤੁਹਾਡੀ ਜਵਾਨ ਪਵਿੱਤਰ ਹੋਏਗੀ, ਤੁਹਾਡਾ ਨੇਕ ਕਮਾਈ ਕਰੋ ਤਨ ਪਵਿੱਤਰ ਹੋਏਗਾ, ਮਨ ਪਵਿੱਤਰ ਹੋਏਗਾ। ਤੋ ਜਿਹਨੇ ਖੁਦ ਨੀ ਜ਼ਿੰਦਗੀ ਚ ਭਜਨ ਸਿਮਰਨ ਕੀਤਾ ਉਹ ਤੁਹਾਨੂੰ ਕੀ ਯੁਗਤੀ ਦੱਸੇਗਾ ਬਈ। ਅਬਰਾ ਕੋ ਉਪਦੇਸ਼ ਤੇ ਮੁਖਮੇ ਪੜਾ ਹੈ ਰੇਤ, ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਉਹ ਇਹ ਕਹੇਗਾ ਕਰੋ ਬਈ, ਖੁਦ ਕਰਿਆ ਨੀ। ਜਿਹਨੇ ਕਰਿਆ ਹੈ, ਮਹਾਰਾਜ ਸਾਵਣ ਸਿੰਘ ਨੇ ਕਰਿਆ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀ ਬਈ ਸਤਸੰਗ ਕਰਨ ਤੋਂ ਪਹਿਲਾਂ ਤੁਸੀਂ ਘੰਟਾ ਅਭਿਆਸ ਚ ਬੈਠੋ। ਜਿਹਨੇ ਕਰਨਾ ਹੈ, ਜਿਹਨੇ ਸਤਸੰਗ ਕਰਨਾ ਹੈ, ਘੰਟਾ ਪਹਿਲਾਂ ਬੈਠੋ ਬਈ। ਇਹੀ ਮਹਾਰਾਜ ਕਿਰਪਾਲ ਦਾ ਕੀ ਸੀਗਾ, ਸਤਸੰਗ ਭਾਵੇਂ ਮੁਲਤਵੀ ਕਰ ਦੇਣਾ, ਅਭਿਆਸ ਨਹੀਂ ਕਰਨਾ ਮੁਲਤਵੀ। ਜਿਹਨੇ ਕਰਿਆ ਹੁੰਦਾ ਉਹਨੂੰ ਪਤਾ ਹੈ। ਤੋ ਇਸ ਵਾਸਤੇ ਆਪ ਕਹਿੰਦੇ ਆ ਜੁਗਤ ਯਤਨ ਸੇ ਘਟਮੇ ਬੈਠੋ, ਜਿਹੜੀ ਉਹ ਜੁਗਤ ਦੱਸਦਾ ਹੈ। ਫਿਰ ਤੁਸੀਂ ਨੌ ਦੁਆਰੇ ਖਾਲੀ ਕਰਕੇ ਕਿ ਇਸ ਜਗ੍ਹਾ ਤੀਸਰੀ ਤਿਲ ਆ ਕੇ ਇੱਥੇ ਘਟ ਦੇ ਵਿੱਚ ਬੈਠੋ ਜੀ। ਜੁਗਤ ਯਤਨ ਸੇ ਘਟਮੇ ਬੈਠੋ, ਸੂਰਤ ਸ਼ਬਦ ਸਮਾਨੀ, ਖਾਨ ਪਾਨ ਨਿੰਦਰਾ ਤਜ ਆਲਸ, ਸੁਣ ਲੇ ਅਧਰ ਕਹਾਨੀ। ਕੀ ਅਭਿਆਸੀ ਨੂੰ ਚੀਜ਼ ਤੰਗ ਕਰਦੀ ਹੈ? ਨਿੰਦਰਾ, ਆਲਸ। ਆਲਸ ਕਿਹੜਾ ਹੈ? ਚੱਲ ਫੇਰ ਕਰ ਲਾਂਗੇ, ਫੇਰ ਕਦੋਂ ਆਇਆ ਵੀ। ਜਿਸ ਮਨ ਨੇ ਅੱਜ ਤੁਹਾਨੂੰ ਇਹ ਸਲਾਹ ਦਿੱਤੀ ਹੈ ਫੇਰ ਦੀ, ਫੇਰ ਵੀ ਉਹੀ ਮਨ ਕੋਲੇ ਹੋਏਗਾ। ਖਾਣ ਪਾਣ ਕੰਮ ਖਾਣਾ, ਅਭਿਆਸੀ ਜਿਹੜੇ ਹੈ ਉਹ ਰਾਤ ਨੂੰ ਕੰਮ ਖਾਂਦੇ ਹੈ। ਅਸੀਂ ਕੀ ਕਰਦੇ ਹਾਂ, ਜਾਂ ਤਾਂ ਬਿਲਕੁਲ ਖਾਣਾ ਛੱਡਦੇ ਹਾਂ, ਉਹਦੇ ਨਾਲ ਵੀ ਸਿਹਤ ਖਰਾਬ ਹੁੰਦੀ ਹੈ, ਤੇ ਜਾਂ ਇਤਨਾ ਭਰ ਲੈਣਾ ਹੈ ਕਿ ਫਿਰ ਚੋਰ ਨੂੰ ਵੀ ਜਗ੍ਹਾ ਨਹੀਂ ਰਹਿੰਦੀ। ਮੈਂ ਦੇਖਿਆ ਖਾਣ ਵਾਲੇ, ਅਫਸੋਸ ਦੀ ਗੱਲ ਹੈ ਕਿ ਪਹਿਲਾਂ ਮੇਰੀ ਮੈਂ ਜ਼ਮੀਨ ਮਾਂਝੂ ਵਾਸ ਵਿੱਚ ਲਈ ਸੀਗੀ, ਤੇ ਉੱਥੇ ਇੱਕ ਮੇਰਾ ਪ੍ਰੇਮੀ ਹੁੰਦਾ ਸੀਗਾ, ਉਸ ਨੂੰ ਅਸੀਂ ਰੱਜ ਕੇ ਕੜਾਹ ਖਵਾਇਆ, ਖੀਰ ਖਵਾਈ, ਖਾਣਾ ਖਵਾਇਆ। ਤੋ ਫਿਰ ਉਸਨੂੰ ਬਾਲਟੀ ਭਰਤੀ ਵੀ ਆ ਫਰਾਲੇ ਬਣਾਉਣੇ ਆਦਮੀਆਂ ਨੂੰ ਦੇ ਦੀ, ਉਹ ਉੱਥੋਂ ਤੁਰ ਪਿਆ। ਦਿਲ ਚ ਖਿਆਲ ਆਇਆ ਵੀ ਕਿੱਥੇ ਚੱਕ ਕੇ ਤੁਰੇ ਜਾਂਦੇ। ਉਸਨੇ ਉਹ ਬੈਠ ਕੇ ਸਾਡੇ ਆਸ਼ਰਮ ਦੇ ਨਾਲ ਹੀ ਖਾ ਲਿਆ ਸਾਰਾ ਕੁਛ, ਹੁਣ ਪਹਿਲਾਂ ਰੱਜਿਆ ਹੋਇਆ ਸੀਗਾ। ਉਹ ਖਾ ਕੇ ਤੇ ਬਾਹਾਂ ਲੱਤਾਂ ਚੌੜੀਆਂ ਕੀਤੀਆਂ ਤੇ ਐ ਪਿਆ। ਮੈਨੂੰ ਕਿਸੇ ਪ੍ਰੇਮੀ ਨੇ ਆ ਕੇ ਦੱਸਿਆ ਵੀ ਤੁਹਾਡੇ ਬੂਹੇ ਚ ਬੰਦਾ ਮਰਿਆ ਪਿਆ। ਮੈਂ ਗਿਆ, ਮੈਂ ਉਹਨੂੰ ਬੁਲਾਇਆ, ਮੈਂ ਕਿਹਾ ਕਿਉਂ ਕਿਵੇਂ ਹੈ? ਕਹਿੰਦਾ ਬਸ ਹੁਣ ਤਾਂ ਮਾਲਕ ਦੇ ਆਸਰੇ ਹੀ ਹੈ। ਮੈਂ ਕਿਹਾ ਮੈਂ ਚੂਰਨ ਲਿਆਵਾਂ? ਕਹਿੰਦਾ ਜੇ ਚੂਰਨ ਪਾਏ ਕੋ ਨੀ, ਹੁਣ ਉਹਨਾਂ ਦੇ ਘਰੇ ਸੰਦੇਸ਼ ਭੇਜਿਆ ਵੀ ਤੁਹਾਡਾ ਬੁੜਾ ਪਿਆ ਤੇ ਤੁਸੀਂ ਭਰਾਵੋ ਗੱਡੀ ਤੇ ਪਾ ਕੇ ਲੈ ਜਾਓ। ਹੁਣ ਤੁਸੀਂ ਸੋਚ ਕੇ ਦੇਖ ਲੈ ਸਕਦੇ ਹੋ ਬਈ ਇੱਥੋਂ ਤੱਕ ਤਜਰਬਾ ਸਾਨੂੰ ਪ੍ਰੇਮੀਆਂ ਨੇ ਕਰਾਇਆ ਖਾਣੇ ਵਾਲਿਆਂ ਨੇ, ਕਿ ਇੰਨਾ ਖਾ ਲੈਣਾ ਅੱਖਾਂ ਤੋਂ ਬੰਦ ਹੋ ਜਾਂਦਾ ਦਿਸਣਾ। ਤੋ ਫੇਰ ਜਿਹਦੇ ਨਾਲ ਕੋਈ ਬੋਲਿਆ ਚੱਲਿਆ ਹੁੰਦਾ ਹੈ, ਇੱਥੋਂ ਸਤਸੰਗ ਚ ਵੀ ਬੈਠੇ ਹੈ, ਕਹਿਣ ਲੱਗੇ ਕਿ ਲੈ ਮੇਰੇ ਨਾਲ ਬੋਲਦਾ ਸੀਗਾ, ਮੇਰਾ ਬੁਰਾ ਤੱਕਦਾ ਸੀ ਤੇ ਉਹ ਕਿ ਅੱਖਾਂ ਤੋਂ ਅੰਨਾ ਹੋ ਗਿਆ। ਹੁਣ ਮੈਨੂੰ ਪਤਾ ਸੀ, ਮੈਂ ਆਖਿਆ ਵੀ ਕਿਸੇ ਤੱਕ ਉਹਨੂੰ ਜੰਜ ਜੁੰਜ ਮਿਲ ਗਈ ਹੋਣੀ ਹੈ। ਤੇ ਉਹ ਕੋਈ 15 ਕੁ ਦਿਨਾਂ ਬਾਅਦ ਮੇਰੇ ਪਾਸ ਮੀਆਂ ਬੀਬੀ ਆਏ। ਮੈਂ ਆਖਿਆ ਕਿਸੇ ਡਾਕਟਰ ਦੀ ਸਲਾਹ ਲੈਣੀ ਸੀ, ਮੈਂ ਸੁਣਿਆ ਸੀ ਵੀ ਤੂੰ ਬੋਲਦਾ ਬੋਲਦਾ ਅੰਨਾ ਹੋ ਗਿਆ।
ਕਹਿੰਦਾ ਨਹੀਂ ਜੀ ਉਹ ਮੇਰੀ ਆਪਣੀ ਸਮੱਸਿਆ ਸੀ। ਮੈਂ ਕੇ ਗਿਆ ਤੇ ਉਹਨਾਂ ਦੇ ਕੇ ਸ਼ਾਦੀ ਸੀ, ਚੰਗਾ ਅੰਨ ਪਾਣੀ ਬਣਿਆ ਸੀ, ਮੈਂ ਜ਼ਿਆਦਾ ਖਾ ਗਿਆ ਤੇ ਉਹ ਮਿਰਚਾਂ ਦਾ ਜਦੋਂ ਤਾਹਾਂ ਨੂੰ ਆਇਆ ਗਵਾਰ ਮਸਾਲੇ ਦਾ ਤੇ ਮੈਨੂੰ ਦਿਸਣੋਂ ਹਟ ਗਿਆ। ਹਾਲਾਂਕਿ ਉਹ ਇਹ ਦਾਅਵਾ ਕਰਦਾ ਵੀ ਮੈਂ ਸਾਰਿਆਂ ਨੂੰ ਜ਼ਿਆਦਾ ਭਜਨ ਕਰਦਾ। ਹੁਣ ਤੁਸੀਂ ਸੋਚ ਕੇ ਦੇਖ ਲਓ ਵੀ ਇਹੋ ਜਿਹੇ ਬੰਦਿਆਂ ਦੀ ਸੁਰਤ ਲੱਗ ਜੂਗੀ ਅੰਦਰ। ਅਸੀਂ ਲੋਕਾਂ ਦੀਆਂ ਗੱਲਾਂ ਕਰਦੇ ਹਾਂ, ਹੋ ਸਕਦਾ ਸਾਡੇ ਅੰਦਰ ਇਹਦੀ ਜ਼ਿਆਦਾ ਕਮੀਆਂ ਹੋਣ। ਤੋ ਸੰਤਾਂ ਦੀ ਬਾਣੀ ਕਿਸੇ ਖਾਸ ਵਾਸਤੇ ਨਹੀਂ ਹੁੰਦੀ ਗੀ, ਇਹ ਸਾਰਿਆਂ ਵਾਸਤੇ ਹੈ। ਇਸ ਵਾਸਤੇ ਪਿਆਰ ਨਾਲ ਕਹਿੰਦੇ ਆ। ਮੈਂ ਦੱਸਦਾ ਹੁੰਦਾ ਗੰਗਾ ਨਗਰ ਅਸੀਂ ਬੈਠੇ, ਆਗਰੇ ਵਾਲੇ ਸੰਤ ਉਹਨਾਂ ਦਾ ਇਹ ਕੰਮ ਹੈ, ਮੈਂ ਦੇਖਿਆ ਕਿ ਜਿਹੜਾ ਆਵੇ ਪ੍ਰੇਮੀ ਉਹ ਹੀ ਉਹਨਾਂ ਦੇ ਸਾਥ ਖਾਣ ਲੱਗ ਜੇ। ਤੋ ਮੈਨੂੰ ਪਹਿਲਾਂ ਤੋਂ ਨਹੀਂ ਆਦਤ ਸੀਗੀ, ਕਿਉਂਕਿ ਬਹੁਤ ਉਪਦੇਸ਼ ਮਹਾਰਾਜ ਸਾਵਣ ਸਿੰਘ ਤੋਂ ਸੁਣਿਆ ਸੀਗਾ। ਉਹ ਕਹਿੰਦੇ ਹੁੰਦੇ ਸੀਗੇ ਵੀ ਮੈਂ ਸਾਰੀ ਜ਼ਿੰਦਗੀ ਮੇਰੇ ਬੱਚੇ ਬੈਠੇ ਕੋਲੇ ਕਿ ਇਹਨਾਂ ਨੂੰ ਪੁੱਛ ਲਓ, ਨਾਲ ਨਹੀਂ ਕਦੇ ਖਵਾਇਆ। ਤੋ ਮੈਂ ਪਾਸੇ ਖਾਣਾ ਖਾਣ ਲੱਗੇ ਤੇ ਮੈਨੂੰ ਕਹਿੰਦੇ ਤੁਸੀਂ ਸਾਡੇ ਨਾਲ ਨਹੀਂ ਬਹਿੰਦੇ। ਮੈਂ ਕਿਹਾ ਜੀ ਮੈਨੂੰ ਆਦਤ ਨਹੀਂ, ਮੈਂ ਥੋੜ੍ਹਾ ਜਿਹਾ ਖਾਧਾ, ਮੈਨੂੰ ਤੂੰ ਤਾਂ ਸੰਤਾਂ ਨੂੰ ਲਾਜ ਲਾਤੀ। ਮੈਂ ਬੜਾ ਭੈ ਵੀ ਹੋ ਕੇ ਪੁੱਛਿਆ ਵੀ ਕੋਈ ਮੈਂ ਨੁਕਸਾਨ ਕਰਤਾ ਜਾਂ ਕੀ ਹੋਇਆ। ਕਹਿਣ ਲੱਗੇ ਤੂੰ ਤਾਂ, ਮੈਂ ਤਾਂ ਜੇ ਠੀਕ ਠਾਕ ਹੀ ਹੁੰਦਾ ਤੇ ਤੂੰ ਖਾਣਾ ਖਾ ਕੇ ਹਟ ਗਿਆ। ਹੁਣ ਉਹ ਅੱਠ ਪੈਰ ਤੋਂ ਖਾਂਦਾ ਸੀ, ਮੈਂ ਚਾਰ ਪੈਰ ਤੋਂ ਖਾਂਦਾ ਸੀ। ਤੋ ਚਾਰ ਪੈਰ ਉਹਦੇ ਮੂੰਹ ਦੇ ਵਿੱਚ ਜੇ ਗੱਲ ਕਰੇ ਤੇ ਬਦਬੂ ਆਉਂਦੀ ਸੀ। ਤੁਸੀਂ ਸੋਚ ਕੇ ਦੇਖ ਸਕਦੇ ਹੋ, ਉਹ ਤਾਂ ਅਸੀਂ ਅੱਠ ਪੈਰਾਂ ਖਾਂਦੇ ਹਾਂ। ਤੋ ਮੈਂ ਕਹਿੰਦਾ ਹੁੰਦਾ ਵੀ ਸੰਜਮ ਰੱਖੋ, ਠੀਕ ਹੈ, ਥੋੜੇ ਦਿਨਾਂ ਦਾ ਰੱਖਦੇ ਲੋਕ ਰੋਜ਼ਾ, ਲੋਕ ਥੋੜੇ ਦਿਨਾਂ ਦਾ ਤੇ ਆਸ਼ਕ ਉਮਰ ਭਰ ਸਿਦਕਨ ਵਾਮਦੇ ਆ। ਜਿਹੜੇ ਮਾਲਕ ਦੇ ਪਿਆਰੇ ਹੁੰਦੇ ਆ ਉਹਨਾਂ ਦਾ ਸੰਜਮ ਹੁੰਦਾ ਹੈ। ਸੰਜਮ ਹੋਰ ਚੀਜ਼ ਹੈ, ਭੁੱਖੇ ਰਹਿਣਾ ਦੁੱਗਣਾ ਖਾਣਾ ਹੋਰ ਚੀਜ਼ ਹੈ। ਊਂ ਸਾਡਾ ਵਰਤ ਹੁੰਦਾ ਹੈ, ਸਾਡੇ ਪੰਡਿਤ ਹੁੰਦਾ ਸੀਗਾ, ਉਹਨਾਂ ਨੇ ਜਦੋਂ ਆਉਣਾ ਮੰਗਲਵਾਰ ਦਾ ਵਰਤ ਸਾਡੇ ਕੁੱਤਾ ਵੀ ਰੱਖਦਾ ਸੀ। ਮੈਂ ਕਈ ਵਾਰੀ ਕੁੱਤੇ ਦੀ ਕਹਾਣੀ ਦੱਸਦਾ ਹੁੰਦਾ, ਤੋ ਪੰਡਿਤ ਨੇ ਵੀ ਰੱਖਣਾ ਆ ਦਾਦਾ ਆ ਦਾਦਾ, ਉਹਨੇ ਖੁਸ਼ ਹੋਣਾ, ਦਾਦੇ ਦਾ ਤਾਂ ਵਰਤ ਹੈ। ਹਾਂ ਭਾਈ ਵਰਤ ਤਾਂ ਹੈ, ਜੇ ਚੂਰੀ ਖਵਾਉ ਤਾਂ ਖੋਲ ਲੂੰਗਾ। ਤੋ ਸਾਡੇ ਮਾਤਾ ਨੇ ਚੂਰੀ ਉਹਨਾਂ ਨੂੰ ਕੁੱਟਣੀ, ਘਿਓ ਕਾ ਪਾ ਕੇ ਮਿੱਠਾ। ਹੁਣ ਤੁਸੀਂ ਸੋਚ ਕੇ ਦੇਖ ਲਓ, ਉਹ ਕੁੱਤਾ ਜਿਹੜਾ ਸੀ ਉਹ ਤਾਂ ਮੰਗਲਵਾਰ ਖਾਂਦਾ ਨਹੀਂ ਸੀਗਾ, ਤੇ ਜਿਹੜੇ ਸੰਜਮੀ ਸੀ, ਜਿਹੜੇ ਬੰਦੇ ਆ ਅਸੀਂ, ਉਹ ਜੇ ਚੂਰੀ ਮਿਲ ਗਈ, ਖੀਰ ਮਿਲ ਗਈ, ਫੇਰ ਖਾ ਲੈਣੀ ਹੈ ਰੱਜ ਕੇ, ਤੇ ਊਂ ਵਰਤ ਹੈ। ਤੋ ਪਿਆਰਿਓ, ਸਾਨੂੰ ਹਮੇਸ਼ਾ ਵਾਸਤੇ ਵਰਤ ਦਾ ਵੀ ਮਹੱਤਵ ਸਮਝਣਾ ਚਾਹੀਦਾ ਕਿ ਵਰਤ ਕੀ ਚੀਜ਼ ਹੈ। ਵਰਤ ਹੈ ਸੰਜਮ, ਵੀ ਥੋੜ੍ਹਾ ਖਾਈਏ, ਉਹਦੇ ਨਾਲ ਸਾਡੀ ਸਿਹਤ ਜਿਹੜੀ ਹੈ ਉਹ ਤੰਦਰੁਸਤ ਰਹੇਗੀ, ਖਿਆਲ ਪਵਿੱਤਰ ਰਹਿਣਗੇ ਜੀ। ਖਾਨ ਪਾਨ ਨਿੰਦਰਾ ਤਾਜੇ ਆਲਸ, ਸੁਣ ਲੇ ਅਧਰ ਕਹਾਣੀ, ਫੇਰੇ ਔਸਰ ਨੇ ਹਾਥ ਪੜੇਗਾ, ਪਰ ਮੋਚਾਰੋਂ ਖਾਨੀ। ਸਵਾਮੀ ਜੀ ਮਹਾਰਾਜ ਕਹਿੰਦੇ ਆ ਜਦੋਂ ਤੁਸੀਂ ਖਾਣ ਪਾਨ ਦੇ ਉੱਤੇ ਕੰਟਰੋਲ ਕਰੋਗੇ, ਨਿੰਦਰਾ ਤੇ ਕੰਟਰੋਲ ਕਰੋਗੇ, ਫਿਰ ਕੀ ਹੈ, ਜਿਹੜੀ ਉੱਪਰੋਂ ਪਰਮਾਤਮਾ ਦੀ ਦਰਗਾਹ ਚ ਆਵਾਜ਼ ਆ ਰਹੀ ਹੈ ਉਹ ਤੁਹਾਨੂੰ ਸੁਣੇਗੀ। ਸੁਣ ਲਓ ਅਦਰ ਕਹਾਣੀ, ਉਹਨੂੰ ਕਹਾਣੀ ਕਹਿ ਲਓ, ਧੁਨ ਕਹਿ ਲਓ, ਆਵਾਜ਼ ਕਹਿ ਲਓ, ਗੁਰਬਾਣੀ ਕਹਿ ਲਓ, ਕਥ ਕਥਾ ਕਹਿ ਲਓ। ਫਿਰ ਅਵਸਰ ਨਹੀਂ ਹੱਥ ਪੜੇਗਾ ਪਰਮੋਚ। ਆਪ ਕਹਿੰਦੇ ਆ ਇਨਸਾਨ ਦਾ ਜਾਮਾ ਬੜਾ ਅੱਛਾ ਅਵਸਰ ਮਿਲਿਆ ਹੈ, ਇਹ ਵਾਰ ਵਾਰ ਨਹੀਂ ਮਿਲੇਗਾ। ਪਰਮੇ ਚਾਰੋ ਖਾਣੀ, ਇੱਕ ਇੱਕ ਜੂਨੀ ਵਿੱਚ ਕਿੰਨੀਆਂ ਕਿੰਨੀਆਂ ਲੰਮੀਆਂ ਜੂਨਾਂ, 30 ਲੱਖ ਕਿਸਮ ਦੇ ਦਰਖਤ ਹੈ, 27 ਲੱਖ ਕਿਸਮ ਦੇ ਕੀੜੇ ਪਤੰਗੇ ਹੈ, 14 ਲੱਖ ਕਿਸਮ ਦੇ ਪੰਛੀ ਹੈ, 9 ਲੱਖ ਕਿਸਮ ਦੇ ਜਲਦੇ ਜੀਵ ਹੈ, 4 ਲੱਖ ਕਿਸਮ ਦੇ ਦੇਵੀ ਦੇਵਤੇ, ਭੂਤ ਪ੍ਰੇਤ,
इंसान हवान वगैरह आ जाते हैं। ये 84 लाख दे रिखिया मुनिया ने औसतन लाख सन दस्या है, लेकिन कई कई जूनिया की किन्नी किन्नी लंबी जूना है। गुरु अर्जन देव जी महाराज कहते हैं कि जम जम मरा मरा फिर जमा, बहुत सजाए प्या देस लम्मा है, कि 84 का गेड़ा बड़ा लम्मा है, कदे मर गया कदे जम पिया, कदे मर गया कदे जम पिया, ये हालत है। तो इंसान का जामा ही है होश करन दा, भगती करन दा, परमात्मा दे नाल मिलाप करन दा। कहिंदे भई इहनूं गवा दित्ता तो फिर दुनिया दे विच वार वार सप ठूहे बन के आउणा है जी। फेरे आसर ने हाथ पड़ेगा, पर मो चारों खानी, गुर का कहना मान सखीरी, देत सिखापन जानी। कीदा कहना मनना है, साडे कौन सच्चे मित्र है, किन्ना दा साडे ना बेलाग प्यार है, जिन्ना ने सानू नाम दिता है, उन्हां नू गुरु कह लो, संत कह लो, सज्जन कह लो, मित्र कह लो, कुछ ही कह लो। कबीर ने कहा सीगा, दिल दा महरम कोई ना मिलिया, जो मिलिया सो गरजी। तुसी देख लो साडा हर एक दा जो रिश्ता है उसी गरजां दा है। जिन्ना चिकर जे साडे किसी रिश्तेदार कोले, भैण भरा कोले कोई अच्छा आउदा है, चार पैसे है, असी आसे पासे दी रिश्तेदारी उहदे नाल गंढ लैंदे हां, ते जे उहदे पास कोई है ही नहीं गा, धन पदार्थ कोई अहुदा नहीं गा, ते अपने नूं भी पराया कह दिंदे हां। तुसी सोच के देख लो, जद किसे कोल माड़ी जी कुर्सी आ जांदी है, जिन्हां दा वो नहीं भी रिश्तेदार, वह भी कहणगे साडा है। ते जद किते ਉਹਦੇ ਉਹ ਕੁਰਸੀ ਤੇ ਨਾ ਹੋਵੇ ਤੇ ਜਿਹੜੇ ਉਹਦੇ ਖਾਸ ਰਿਸ਼ਤੇਦਾਰ ਉਹ ਵੀ ਕਹਿਣਗੇ ਨਹੀਂ ਮੈਂ ਤਾਂ ਉਹੀ ਫਿਰਦਾ ਸੀ ਨਾਲ। ਇਹ ਜਗ ਮੀਤ ਨਾ ਦੇਖੋ ਕੋਈ, ਗੁਰੂ ਅਰਜਨ ਤੇਗ ਬਹਾਦਰ ਸਾਹਿਬ ਕਹਿੰਦੇ ਆ ਅਸੀਂ ਕਿਸੇ ਦਾ ਮਿੱਤਰ ਨਹੀਂ ਕੋਈ ਦੇਖਿਆ, ਮਿੱਤਰ ਹੈ ਤਾਂ ਕੌਣ ਆ ਬਈ ਜਿਹਨਾਂ ਨੇ ਨਾਮ ਦਿੱਤਾ ਹੈ। ਉਹ ਇੱਥੇ ਵੀ ਸਾਡੀ ਬੇਗਾਰੀ ਸਾਡੇ ਨਾਲ ਪਿਆਰ ਕਰਦੇ, ਅੱਗੇ ਵੀ ਫਰਜ਼ ਕਰੋ ਰਾਤ ਦਾ ਵਕਤ ਹੈ, असी किसी के घेरे हुए हैं, जान का खतरा है, अगर साढ़े बचाव वाला कोई उस वे मिल जाए कि खुशी होएगी बई। इस तरह एक दिन ऐसा भी आता है जब आत्मा वो जमदूतों का सामना करना पैदा है, फल लेंदे है, उस वे जो सहायता करे, असली मित्रता उ है। तो नाम दे देना सिर्फ दो लफज दस नहीं देने होंगे गए, गुरु उही है जिहड़ा संभाल करदा है। लेकिन जिहड़ा सिख फिर भी शराबां कबाबां चुगलियां निंदिया करदा है ते वह फिर कहे बई मेरे कहता गुरु तो मेरे कोल आया नहीं गा, उहदा कोई उजर है, पर फिर भी गुरु दयालु है, अगर बाहर नहीं मौज वरताएगा तो अंड च जाके संभाल करदा है। फिर भी आपदे बच्चे जिन्हों नाम दिता है वह कदे जमा दे हवाले नहीं होण देवेगा। सो इस वास्ते आप प्यार ना कहते, गुर का कहना मारन सखीरी, देत सिखापन, वो थानू अच्छी सिख्या देगा। जिवें मां नू पता है कि बच्चा अग च हथ पाएगा तो सड़ जाएगा, सप है बच्चा फड़न नू करदा सोहना लगता है वेखण च, उहनू पता है कि जे हथ पाएगा इहदे डंग मार देगा, उहनू बच्चे की चीख पकार की परवाह नहीं गई। इसे तरह संता जो सत्संग करते हैं उन्होंने ये नहीं कि एक ही कहे, वो जो मालक कहता अंदरों कढ़ देंगे, वो कहते हैं भी कम से कम उन्होंने पता लग जाए भी असी किस तरह हाथों ना सप फटते हैं, किस तरह असी अभिषे बकार यही चीजा ने। तो इस वास्ते आप प्यार ना कहते, कहना मनो जो थानू दिन रात ये कहता ना भी प्यारे हो, ये जीवन बड़ा अमुल है, ये भजन करो,
अज का कम कल ते ना छोड़ो जी। गोरे का कहना मान सखीरी देत सिखापन जानी पांचों इंद्री उलटी तानो इच्छा मार पवानी। पांच साड़ियां कर्म इंद्रियां पांच ज्ञान इंद्रियां की करो इन्हां नूं उलट लो। जेड़ियां हुण अखां दियां साड़ियां इंद्रियां हन ये बाहर दुनिया दे रूप नूं देखदियां हन। भाई गुरदास ने भी कहा अखियां देखन रजियां वो रंग तमासे। ये दुनिया नूं वेख वेख के नहीं रजदियां। इन्हां नूं उलट लो जेड़ियां बाहर लोकां दे चंगे माड़े रूप देखदियां हन। अपनी पत्नी ते सबर निगाह होरां दे मगर फिरदे हैं क्यों भाई? बड़ी ठंडे दिल नाल सोचण वाली गल है। तो आप प्यार ना कहंदे ने उलट लो ये अंदर गुरु दे सरूप नूं देखण। कन्न जिहड़े बाहर रागां ते जांदे है खट्टे मिठे रागां नूं सुणदे है तो कहण लगे अंदर शब्द दे राग नूं सुण। जवान जेड़ी सारा दिन खट्टे मिठे रसां च लगी है अंदर अमृत दा रस चखे। इन्हां नूं उलटना है। जेड़ी इच्छा देवी शक्ति है जेड़ी सानू वार वार दुनिया दी इच्छा अंदर पैदा करदी है जेड़ी सानू फिर दुनिया च लियांदी है इहनूं बाहर कढ दिओ। अंदर नाम है तो कहिंदे इन्हां नूं उलट लो ये मन उलट सनातन होया जी। पांचों इंद्री उलटी तानो इच्छा मार पवानी मन को साध चढ़ो गगना पर सुनो अनाद बानी। थोड़ा प्यार ना कहंदे है जो तुसी इन्ना इंद्रियां नूं उलट लोगे तो थोड़ी मन की साधना जड़ी है वो शुरू हो जाएगी। मन नूं असी कद साधदे हैं जो बाहरों असी हटा के सिमरन दे जरिए अखां पिछे आके शब्द ना जोड़ लैंदे हैं ते मन की साधना है। जो असी मन की साधना करते सब तो पहला तन की साधना है। जो तन की साधना कर लेने तन की की साधना है कि तन नाल कोई बुरा कर्म ना करना। सिखां दे ग्रंथ विच लिखिया है कि जिहड़ा कड़ा है इहदा मकसद गुरु साहब ने समझाया सीगा कि बई बुरियाई ना कर। वो हाथ हिलदा दसदा है कि प्यारिया तेरे हाथ कड़ी लगी है सिखी दी किसी दी फसल ना पट किसी दी चोरी ना कर। कंघा जिहड़ा रोज का फेरना दसिया तो भी कंघे की सिख्या लै ये कंघा क्यों सिर दे उत्ते चढ़िया भाई इन्हें हड आरे ना चराए पहला तद ही इन्हू मान प्राप्त होया है। तो तू भी प्यारे अगर परमात्मा नु मिलना है तो तू भी कुछ कंघी वर्गा भी बन। सिख इतिहास दे विच आउंदा है तिलकाणी दी पीड़ तो डरे जे कर कौन पुछदा विच बाजार उहनू कंघी हड चराए ना नाल आ रही करे सीस ते कौन सवार उहनू सिद्धा जाण तो शेर जे रुक जावे कौन आखदा मर्द दलेर उहनू सिख हो के धर्म नू लीक लावे मूह लावे ना गुरु करतार उहनू। किसी भी महात्मा ने सिख्या माड़ी नहीं दिती हर महात्मा ने सिख्या चंगी दिती है लेकिन असीं उस सिख्या नूं भुल जाने हैं फिर परमात्मा होर महात्मा नूं भेजदा है उसे सिख्या नूं ताजी कर जांदा है। क्यों भाई? नवी सिख्या नहीं देने वास्ते आउंदा उस सिख्या नूं ताजी कर जांदा है जी। मन को साध चढ़ो गगनापुर
सुनो अनाहद बानी, शोर होत तेरे घट के पीतर, तू क्यों रहे अलसानी। हुण आप कहंदे आ वी तेरे घट दे अंदर ता ओ शोर हो रहा है शब्द दा, परमात्मा आवाज दे रहा है, परमात्मा खुद बैठा है, तू क्यों अर्स करदा है, तू बाहर कादे वास्ते टोलदा फिरदा है। चीज साडे घर अंदर है, घट अंदर है, देह अंदर है, खोज आप इसकी बाहर करदे फिरदे हो, किवें मिलेगा? तो संत कहंदे तुसी अंदर जाके निर्णय करके देख लो, तेला अंदर तेल है, पत्थर अंदर अग्नि है, इसे तरह परमात्मा थोड़े अंदर है जी। शोर होत तेरे काट के पीतर, तू क्यों रहे अलसानी। राधा स्वामी टेरत तो को, कह कर अमृत बानी। स्वामी जी महाराज ने थोड़ी ये लाइना दे विच बड़े प्यार ना सानू समझाया के जो महात्मा दियां बाणियां हन ए अमृत दियां परियां हन, किन्ना वास्ते अमृत है जेडे लोग इस ते अमल करदे है, वो जीवन बना लेंदे है, जेडे लोकां दा गौणा बनाया है, रिजां रुजगार बनाया है, उन्हां वास्ते किसे कहानियां हन। क्यों भाई, तिर कितना का जीव आ जो लिख लिख बेचे नाओ, खेती जिनकी उजड़ी खलवाड़े के हथाओ। अजकल पेट प्रचारक जगह जगह पैदा हुए है, हजरत बाहू ने भी कहे हाफ जी हिव जी कर करन तकबर, करन मुला वडे आई हूं, सावन माह दे बदला वांगू फिरन किताबा च आई हूं, जिथे देखन चंगा चोखा उथे पढ़न कलाम सवाई हूं, वो दोही जहानी मुठे बाहू जिन्ना खादी वेच कमाई हो। ये बेचण वाली चीज नहीं हुंदी, ये अमल करके आपदी जिंदगी बनाउण दी संतां दी बाणी चीज है। तो स्वामी जी महाराज ने बड़े प्यार नाल कहा, मैं जो कुछ तुहानू दस्या है ये कोई सुनया सुनाया नहीं दस्यागा, किस तरह असी शब्द की कमाई करनी है, किस तरह दुनिया के विषय बकार पानी नूं छड़ना है, अंदर वड़ के अमृत नाम नूं पीना है। सो सानू भी चाहिए अपना जीवन असी पवित्र बनाइए, जो मौका परमात्मा ने दिता इंसान के जामे का इस तो फायदा उठाइए।